ਮੇਰੀ ਬਾਹ ਫੜੀ ਤੇ ਬਾਹਰ ਲੈ ਗਿਆ ਤੇ ਮੈਨੂੰ ਕਹਿ ਰਿਹਾ ਕਿ ਯਾਰ ਮੈਂ ਗਾਣਾ ਗਾਇਆ ਕਦੇ ਨਾ ਜਾ ਤੋ ਤੂੰ ਗਾਣਾ ਗਾਇਆ ਪੰਜਾਬੀ ਪੋਡਕਾਸਟ ਵਿੱਚ ਤੁਹਾਡਾ ਸਵਾਗਤ ਮੈਂ ਹਾਂ ਸੰਗਤਾਰ ਅੱਜ ਪੰਜਾਬੀ ਪੋਡਕਾਸਟ ਦੇ ਵਿੱਚ ਆਪਾਂ ਗੱਲ ਕਰਾਂਗੇ ਅਮੀਰ ਸ਼ੌਕਤ ਅਲੀ ਹੁਣਾਂ ਦੇ ਨਾਲ ਉਹ ਸ਼ੌਕਤ ਅਲੀ ਸਾਹਿਬ ਦੇ ਤਿੰਨਾਂ ਪੁੱਤਰਾਂ 'ਚੋਂ ਸਭ ਤੋਂ ਛੋਟੇ ਬੇਟੇ ਨੇ ਅਤੇ ਬਹੁਤ ਹੀ ਵਧੀਆ ਗਾਉਂਦੇ ਨੇ ਅਤੇ ਉਹਨਾਂ ਕੋਲ ਆਪਣੇ ਵਾਲਦ ਸਾਹਿਬ ਦੀਆਂ ਆਪਣੇ ਪਿਤਾ ਜੀ ਦੀਆਂ ਸ਼ੌਕਤ ਅਲੀ ਹੁਣਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਬਹੁਤ ਹੀ ਵਧੀਆ ਪੋਡਕਾਸਟ ਬਣੀ ਆ ਤੁਸੀਂ ਇਹ ਪੋਡਕਾਸਟ ਨੂੰ ਸੁਣੋ ਜੇ ਪੰਜਾਬੀ ਪੋਡਕਾਸਟ ਨੂੰ ਹਾਲੇ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰੋ ਇਹਨੂੰ ਕਿਸੇ ਨਾ ਕਿਸੇ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਆਓ ਜੀ ਸ਼ੁਰੂ ਕਰਦੇ ਹਾਂ ਪੰਜਾਬੀ ਪੋਡਕਾਸਟ ਅਮੀਰ ਜੀ ਪੰਜਾਬੀ ਪੋਡਕਾਸਟ ਵਿੱਚ ਤੁਹਾਡਾ ਸਵਾਗਤ ਸਭ ਨੂੰ ਸਤਿ ਸ਼੍ਰੀ ਅਕਾਲ ਜੀ ਅਸਲਾਮ ਅਲੈਕੁਮ ਨਮਸਕਾਰ ਜਿੱਥੇ ਜਿੱਥੇ ਮੇਰੀ ਆਵਾਜ਼ ਸੁਣੀ ਜਾ ਰਹੀ ਔਰ ਦੇਖਿਆ ਜਾ ਰਿਹਾ ਸਭ ਮਿੱਤਰਾਂ ਨੂੰ ਦੋਸਤਾਂ ਨੂੰ ਪਿਆਰਿਆਂ ਨੂੰ ਬਹੁਤ ਬਹੁਤ ਦੁਆਵਾਂ ਜੀ ਬਹੁਤ ਸ਼ੁਕਰੀਆ ਭਾਜੀ ਤੁਹਾਡੇ ਯਾਦ ਕਰਨ ਦਾ ਸ਼ੁਕਰੀਆ ਮਹਾਰਾਜ ਸਾਰੀ ਦੁਨੀਆਂ ਨੂੰ ਤੁਹਾਡੇ ਪਿਤਾ ਜੀ ਦਾ ਨਾਮ ਪਤਾ ਜੀ ਅਤੇ ਜਿੰਨੇ ਵੀ ਮਿਊਜ਼ਿਕ ਦੇ ਵਿੱਚ ਕੰਮ ਕਰਨ ਵਾਲੇ ਆ ਅਤੇ ਉਹਨਾਂ ਨੂੰ ਤੁਹਾਡੇ ਤਾਇਆ ਜੀ ਦਾ ਨਾਮ ਵੀ ਪਤਾ ਜੀ ਅਨਾਇਤ ਅਲੀ ਹੁਣਾਂ ਦਾ ਹਾਂਜੀ ਜੀ ਬਿਲਕੁਲ ਬਿਲਕੁਲ ਜੀ ਅਤੇ ਤੁਸੀਂ ਇਹ ਦੱਸੋ ਕਿ ਤੁਹਾਡੇ ਘਰ ਦੇ ਵਿੱਚ ਜਦੋਂ ਤੁਸੀਂ ਤਿੰਨੇ ਭਾਈ ਛੋਟੇ ਪੜ੍ਹ ਰਹੇ ਸੀ ਇਸ ਮਿਊਜ਼ੀਕਲ ਮਾਹੌਲ ਦੇ ਵਿੱਚ ਉਹ ਬਚਪਨ ਕਿਹੋ ਜਿਹਾ ਸੀ ਬਹੁਤ ਹੀ ਵਧੀਆ ਸੀ ਭਾਜੀ ਹਾਂਜੀ ਤੁਸੀਂ ਤੁਸੀਂ ਸੋਚ ਸਕਦੇ ਹੋ ਕਿ ਇੱਕ ਲੈਜੈਂਡਰੀ ਦੇ ਘਰ 'ਚ ਪੈਦਾ ਹੋਣਾ ਇਹ ਪਹਿਲਾਂ ਤਾਂ ਸਾਡੀ ਆਪਣੀ ਖੁਸ਼ਬਖਤੀ ਸੀ ਫਿਰ ਕਿਉਂਕਿ ਇਮਰਾਨ ਸ਼ੌਕਤ ਅਲੀ ਸਭ ਤੋਂ ਵੱਡੇ ਫਿਰ ਉਸ ਤੋਂ ਬਾਅਦ ਮੋਹਸਿਨ ਸ਼ੌਕਤ ਅਲੀ ਉਹਨਾਂ ਤੋਂ ਛੋਟੇ ਸੀ ਮੈਂ ਤੀਸਰੇ ਨੰਬਰ 'ਤੇ ਸੀ ਜੀ ਹਾਂਜੀ ਅਤੇ ਬੜਾ ਖੂਬਸੂਰਤ ਮਾਹੌਲ ਸੀ ਸਕੂਲ ਦੇ ਵਿੱਚ ਸਾਰੇ ਲੋਕ ਬਹੁਤ ਐਕਸਟਰਾਆਰਡਨਰੀ ਪਿਆਰ ਦਿੰਦੇ ਸੀ ਔਰ ਪ੍ਰਿੰਸੀਪਲ ਤੱਕ ਬਹੁਤ ਮਾਣ ਸਨਮਾਨ ਦਿੰਦੇ ਸੀ ਉਹਨਾਂ ਨੂੰ ਪਤਾ ਸੀ ਕਿ ਹੀ ਇਜ਼ ਦ ਵਨ ਹੂ ਇਜ਼ ਲੈਜੈਂਡਰੀਜ਼ ਸਨ ਅਮੀਰ ਸ਼ੌਕਤ ਅਲੀ ਅਤੇ ਉਹ ਉਸ ਕਰਕੇ ਬੜੀਆਂ ਛੂਟਾਂ ਵੀ ਮਿਲ ਜਾਂਦੀਆਂ ਸੀ ਸ਼ਰਾਰਤਾਂ ਕਰਕੇ ਅਸੀਂ ਬਚ ਵੀ ਜਾਂਦੇ ਸੀ ਬਾਬਾ ਜੀ ਦੇ ਨਾਮ ਕਰਕੇ ਅਤੇ ਉਹ ਬਹੁਤ ਸੋਹਣੀਆਂ ਯਾਦਾਂ ਨੇ ਫਿਰ ਜਦੋਂ ਘਰੇ ਵਾਪਸ ਆਉਣਾ ਪਹਿਲੇ ਤਾਂ ਸੁਬਹਾ ਉੱਠਣਾ ਅਤੇ ਇੱਕ ਬਹੁਤ ਸੁਰੀਲੀ ਜਿਹੀ ਆਵਾਜ਼ ਕੰਨਾਂ 'ਚ ਪੈਂਦੀ ਸੀ ਰਿਆਜ਼ ਕਰਦਿਆਂ ਦੀ ਸੁਬਹਾ ਸੁਬਹਾ ਉੱਠ ਕੇ ਉਹਨਾਂ ਨੇ ਰਿਆਜ਼ ਕਰਨਾ ਗੁਣਗੁਣਾ ਰਿਹਾ ਹੋਣਾ ਔਰ ਫਿਰ ਉਹਨਾਂ ਨੇ ਖਾਨ ਸਾਹਿਬ ਨੇ ਆਪ ਸਾਹਿਬ ਨੂੰ ਛੱਡਣ ਜਾਣਾ ਸ਼ੌਕਤ ਅਲੀ ਸਾਹਿਬ ਨੇ ਸਕੂਲ ਉਸ ਤੋਂ ਬਾਅਦ ਇਹ ਜੇ ਕਿ ਕਾਰ ਆਉਣਾ ਅਤੇ ਮਾਹੌਲ ਉਸੇ ਤਰ੍ਹਾਂ ਹੀ ਹੁੰਦਾ ਸੀ ਗਰਮਾ ਗਰਮ ਜਾਂ ਪ੍ਰੋਗਰਾਮ 'ਤੇ ਨਿਕਲ ਰਹੇ ਹੁੰਦੇ ਸੀ ਅਤੇ ਫਿਰ ਸ਼ਾਮ ਨੂੰ ਆਪਾਂ ਸਾਰੇ ਭਰਾਵਾਂ ਨੇ ਇਕੱਠਿਆਂ ਹੋ ਜਾਣਾ ਤਿੰਨਾਂ ਭਾਈਆਂ ਨੇ ਹਾਂਜੀ ਔਰ ਉਹਨਾਂ ਕੋਲ ਬੈਠ ਜਾਣਾ ਉਹਨਾਂ ਨੇ ਕੋਈ ਨਾ ਕੋਈ ਨਵੀਂ ਕੰਪੋਜੀਸ਼ਨ ਬਣਾਉਣੀ ਉਹ ਫਿਰ ਸਾਡੇ ਨਾਲ ਸਾਂਝੀ ਕਰਨੀ ਸ਼ੇਅਰ ਕਰਨੀ ਹਾਂਜੀ ਫਿਰ ਸਾਨੂੰ ਸਾਰਿਆਂ ਨੂੰ ਉਹਨਾਂ ਨੇ ਕਹਿਣਾ ਕਿ ਬਈ ਆਵਾਜ਼ ਲਾਓ ਸਾਰੇ ਗੁਣਗੁਣਾਓ ਮੇਰੇ ਨਾਲ ਸਤਾਈ ਕਹੋ ਫਿਰ ਉਸਨੂੰ ਰਿਪੀਟ ਕਰਨਾ ਉਹਨਾਂ ਪਿੱਛੇ ਪਿੱਛੇ ਉਹਨਾਂ ਅਤੇ ਉਹ ਸਾਰੀਆਂ ਯਾਦਾਂ ਨੇ ਜੀ ਉਹਨਾਂ ਦੇ ਹੀ ਹੈ ਸਾਰਾ ਕੁਛ ਅੱਜ ਹਾਂਜੀ ਤੁਹਾਡੇ ਵਰਗੇ ਵੀਰ ਜਿਹੜੇ ਆਪ ਕਿਸੇ ਤਾਰਫ ਦੇ ਮੁਹਤਾਜ ਨਹੀਂ ਨੇ ਤੁਸੀਂ ਯਾਦ ਫਰਮਾ ਰਹੇ ਹੋ ਉੱਥੋਂ ਸਾਡੇ ਪਿੱਛੇ ਖਾਨਦਾਨ ਦੇ ਵਿੱਚ ਪਹਿਲਾਂ ਕੋਈ ਗਾਉਂਦੇ ਨਹੀਂ ਸੀਗੇ ਤੇ ਜਿਨ੍ਹਾਂ ਦੇ ਗਾਉਂਦੇ ਵੀ ਸੀਗੇ ਜਿਹੜੇ ਸਾਡੇ ਹੋਰ ਯਾਰ ਦੋਸਤ ਨੇ ਤੇ ਉਹ ਵੀ ਜਿਹੜੀਆਂ ਪਿਛਲੀਆਂ ਜਨਰੇਸ਼ਨਾਂ ਸੀਗੀਆਂ ਤੇ ਬੜੀ ਤੰਗੀ ਤੁਰਛੀ ਦੇਖਣੀ ਪੈਂਦੀ ਸੀ ਸਾਡੇ ਬਜ਼ੁਰਗਾਂ ਨੇ ਬੜੀ ਗੁਰਬਤ ਦੇਖੀ ਬਹੁਤ ਜਿਸ ਤਰ੍ਹਾਂ ਕਿ ਮੇਰੇ ਫਾਦਰ ਜਿਹੜੇ ਸੀ ਸ਼ੌਕਤ ਅਲੀ ਸਾਹਿਬ ਉਹਨਾਂ ਨੇ ਆਪਣੇ ਫਾਦਰ ਨੂੰ ਨਹੀਂ ਦੇਖਿਆ ਮਤਲਬ ਕਿ ਸ਼ੌਕਤ ਅਲੀ ਸਾਹਿਬ ਨੇ ਆਪਣੇ ਵਾਲਿਦ ਮੀਆਂ ਫਕੀਰ ਮੁਹੰਮਦ ਸਾਹਿਬ ਨੂੰ ਨਹੀਂ ਦੇਖਿਆ ਹਾਂਜੀ ਔਰ ਲਾਈਕ ਹੀ ਵਾਜ਼ ਅਰਾਊਂਡ 1.5 ਈਅਰ ਸਭ ਤੋਂ ਛੋਟਾ ਪੁੱਤਰ ਸ਼ੌਕਤ ਅਲੀ ਬਣਿਆ ਤੇ ਉਸ ਤੋਂ ਵੱਡਾ ਪੁੱਤਰ ਅਨਾਇਤ ਅਲੀ ਬਣਿਆ ਤੇ ਫਿਰ ਉਹਨਾਂ ਨੇ ਦੇਖਿਆ ਇਹ ਦੌਰ ਇਹਨਾਂ ਦੀਆਂ ਖੁਸ਼ੀਆਂ ਦੇਖੀਆਂ ਇਹਨਾਂ ਦੇ ਅਰੂਜ ਦੇਖੇ ਉਹਨਾਂ ਨੇ ਹਾਂਜੀ ਤੇ ਬਹੁਤ ਖੁਸ਼ ਇਹਨਾਂ ਤੋਂ ਗਏ ਹੋ ਹਾਂਜੀ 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 ਤੇ ਲੇਕਿਨ ਉਹ ਫਲ ਭਾਜੀ ਕਹਿੰਦੇ ਇੱਕ ਚੁੱਕੇ ਨੂੰ ਹੀ ਲੱਗਦਾ ਬਹੁਤ ਜ਼ਿਆਦਾ ਡਾਊਨ ਟੂ ਅਰਥ ਸੀਗੇ ਇਸੇ ਕਰਕੇ ਮੈਂ ਸਮਝਦਾ ਅੱਜ ਮੈਂ ਬਲਕਿ ਇੱਕ ਬੜੀ ਸੋਹਣੀ ਗੱਲ ਤੁਹਾਡੇ ਨਾਲ ਸਾਂਝੀ ਕਰਾਂ ਭਾਜੀ ਕਿ ਹਾਂਜੀ ਜਦੋਂ ਵੀ ਕੋਈ ਹਿੰਦੁਸਤਾਨ ਪਾਕਿਸਤਾਨ ਕਿਤੇ ਵੀ
ਲੈਜੈਂਡ ਜਦੋਂ ਦੁਨੀਆ ਤੋਂ ਜਾਂਦਾ ਹੈ ਤੇ ਹਾਂਜੀ ਆਪਾਂ ਉਹਦੇ ਨਾ ਉਹਦੀ ਕੰਟਰੀਬਿਊਸ਼ਨ ਦੀ ਗੱਲ ਕਰਦੇ ਹਾਂ ਹਾਂਜੀ ਕਿ ਯਾਰ ਇਹ ਆਰਟਿਸਟ ਗਿਆ ਬਈ ਇਹਨੇ 50 ਸਾਲ 40 ਸਾਲ ਗਾਇਆ ਔਰ ਇਸ ਬਿਲਕੁਲ ਇਸ ਫੀਲਡ ਦੇ ਵਿੱਚ ਪੰਜਾਬੀ ਗਾਇਕੀ ਜਾਂ ਉਰਦੂ ਗਾਇਕੀ ਚ ਇਹ ਕੰਮ ਕੀਤਾ ਤੇ ਉਹ ਮੈਂ ਜਦ ਆਪਣੇ ਵਾਲਿਦ ਸ਼ੌਕਤ ਅਲੀ ਸਾਹਿਬ ਨੂੰ ਦੇਖਿਆ ਔਰ ਉਹ ਦੁਨੀਆ ਤੋਂ ਗਏ ਤੇ ਰਿਅਲਾਈਜ਼ ਇਹ ਹੋਇਆ ਕਿ ਉਹਨਾਂ ਦੀ ਸ਼ਖਸੀਅਤ ਪਿੱਛੇ ਉਹਨਾਂ ਦੇ ਕੰਮ ਦੇ ਜਿਹੜੇ 60 ਸਾਲ ਸੀ ਉਹ ਛੁੱਪ ਗਏ ਮਤਲਬ ਹਰ ਬੰਦੇ ਨੂੰ ਇਹ ਯਾਦ ਰਹਿ ਗਿਆ ਕਿ ਯਾਰ ਉਹ ਬਹੁਤ ਹੀ ਵੱਡਾ ਇਨਸਾਨ ਸੀ ਬਹੁਤ ਹੀ ਚੁੱਕਿਆ ਹੋਇਆ ਬਹੁਤ ਹੀ ਮਿਟਿਆ ਹੋਇਆ ਇਨਸਾਨ ਸੀ ਗਵੱਈਆ ਤੇ ਉਹ ਬਹੁਤ ਬੜਾ ਸੀ ਉਹ ਫੋਕ ਮੋਸੀਕੀ ਦਾ ਬਾਬਾ ਬੋੜ ਨੂੰ ਕਹਿੰਦੇ ਆ ਜੋ ਕੁਝ ਗਾਇਆ ਉਹਨਾਂ ਨੇ ਮੈਂ ਬਲਕਿ ਆਪਾਂ ਜਿਹਨੂੰ ਹੱਸ ਕੇ ਕਹਿੰਦਾ ਸੀ ਮੈਂ ਕਹਿੰਦਾ ਸਾਂ ਕਿ ਲੋਕਾਂ ਨੇ ਫੋਕ ਗਾਇਆ ਤੇ ਲੋਕੀ ਫੋਕ ਆਰਟਿਸਟ ਬਣੇ ਹਾਂਜੀ ਪਰ ਤੁਸੀਂ ਜੋ ਕੁਝ ਗਾਇਆ ਉਹ ਫੋਕ ਬਣ ਗਿਆ ਫੋਕ ਮੈਂ ਇੱਥੇ ਇੱਕ ਗੱਲ ਕਰਨੀ ਚਾਹਨਾ ਇੱਕ ਗੀਤ ਦੀ ਖਾਸ ਕਰਕੇ ਛੱਲੇ ਛੱਲਾ ਉਹਨਾਂ ਨੇ ਗਾਇਆ ਤੇ ਉਹ ਦੇਖ ਲਓ ਉਹ ਸਾਰੇ ਲੋਕ ਹੀ ਜਾਣੀ ਕਿ ਇੱਕ ਤਰੀਕੇ ਨਾਲ ਉਹ ਤਾਂ ਨਹੀਂ ਗਾ ਸਕੇ ਉਹ ਇਹ ਕਹਿ ਲਓ ਵੀ ਉਹਦੀ ਰੀਸ ਕਰਨ ਲੱਗ ਪਏ ਉਹਦੀ ਸਾਂਗ ਲਾਉਣ ਲੱਗ ਪਏ ਬਿਲਕੁਲ ਇਸੇ ਤਰੀਕੇ ਬਿਲਕੁਲ ਸਹੀ ਫਰਮਾ ਰਹੇ ਤੁਸੀਂ ਪਰ ਜਿਹੜਾ ਉਹਨਾਂ ਨੇ ਗਾਇਆ ਉਹਦੇ ਵਿੱਚ ਕਿੰਨੀਆਂ ਬਰੀਕੀਆਂ ਕੀ ਚੀਜ਼ ਆ ਉਹਦੇ ਵਿੱਚ ਜਿਹੜਾ ਉਹਦੇ ਛੱਲੇ ਦੀ ਜਿਹੜੀ ਮੇਨ ਤਰਸ ਆ ਉਹ ਤੇ ਸਿਰਫ ਇਸ਼ਾਰਾ ਹੀ ਆ ਉਹਦੇ ਵਿੱਚ ਹੋਰ ਬਹੁਤ ਕੁਝ ਆ ਜਿਹੜਾ ਉਹ ਬਾਕੀ ਸਾਰਾ ਕੁਝ ਛੱਡ ਦਿੰਦੇ ਆ ਹਾਂਜੀ ਓਹੋ ਬੜਾ ਬਹੁਤ ਕੁਛ ਹੈ ਉਹਦੇ ਵਿੱਚ ਗਾਇਕੀ ਵੀ ਹੈ ਉਹਦੇ ਵਿੱਚ ਵਿਛੋੜਾ ਵੀ ਉਹਦੇ ਵਿੱਚ ਤਕਲੀਫ ਵੀ ਉਸ ਤੋਂ ਬਾਅਦ ਛੱਲਾ ਬਿਕੇਮ ਅ ਕਾਈਂਡ ਆਫ ਪੌਪ ਸੌਂਗ ਜਿਸ ਤਰ੍ਹਾਂ ਹੁੰਦਾ ਡਾਂਸਿੰਗ ਸੌਂਗ ਵੀ ਬਣ ਗਿਆ ਹਾਂਜੀ ਲੇਕਿਨ ਅਗਰ ਮੈਂ ਬਾਬਾ ਜੀ ਦਾ ਛੱਲਾ ਸੁਣੀਦਾ ਤਾਂ ਤੁਸੀਂ ਬਲੀਵ ਕਰੋ ਅਸੀਂ ਔਲਾਦ ਹੁੰਦੇ ਹਾਂ ਪੰਜਾਬੀ ਗਾਇਕੀ ਚੱਲ ਰਹੀ ਹੈ ਅਸੀਂ ਤਿੰਨੇ ਬੇਟੇ ਬਹੁਤ ਜ਼ਿਆਦਾ ਇਨ ਦਾ ਸੈਂਸ ਕ੍ਰਿਟੀਕਲ ਇਸ ਲਈ ਵੀ ਸੀਗੇ ਕਿ ਪੜ੍ਹੇ ਲਿਖੇ ਵੀ ਸੀ ਉਹਨਾਂ ਦੀ ਉਹਨਾਂ ਨੇ ਪੜ੍ਹਾਇਆ ਲਿਖਾਇਆ ਸਾਨੂੰ ਹਾਂਜੀ ਫਿਰ ਇਸੇ ਫੀਲਡ ਚ ਵੀ ਸੀ ਤੇ ਅਸੀਂ ਅਕਸਰ ਇੱਕ ਚੀਜ਼ ਨੋਟ ਕਰਨੀ ਕਿ ਯਾਰ ਜੋ ਅੱਬਾ ਜੀ ਬਣਾਉਂਦੇ ਨੇ ਪਹਿਲੀ ਗੱਲ ਤੇ ਬਹੁਤ ਕਮਰਸ਼ੀਅਲ ਹੁੰਦਾ ਹੈ ਹਰ ਬੰਦੇ ਦੀ ਜ਼ੁਬਾਨ ਤੇ ਉਹ ਚੀਜ਼ ਚੜ ਜਾਂਦੀ ਆ ਦੂਸਰਾ ਮੈਂ ਉਹਨਾਂ ਕੋਲੋਂ ਇੱਕ ਦਿਨ ਪੁੱਛਿਆ ਬਲਕਿ ਇੱਥੇ ਹੀ ਬੈਠਿਆ ਨਾ ਇੱਕ ਇੰਟਰਵਿਊ ਹੋ ਰਿਹਾ ਸੀ ਤੁਹਾਨੂੰ ਚੀਜ਼ ਸ਼ੇਅਰ ਕਰਾਂ ਤਾਂ ਮੈਂ ਉਹ ਇੰਟਰਵਿਊ ਨਾ ਮੈਂ ਇੱਕ ਗੱਲ ਦਿੱਤੀ ਔਰ ਉਹਨੇ ਬੜਾ ਮਜ਼ਾ ਲਿੱਤਾ ਉਹਨੇ ਕਿਹਾ ਯਾਰ ਇਹ ਗੱਲ ਤਾਂ ਅੱਜ ਤੱਕ ਪਾਕਿਸਤਾਨ ਦੀ ਹਿਸਟਰੀ 'ਚ ਅਸੀਂ ਕਦੀ ਨੀ ਕੀਤੀ ਨਾ ਅਸੀਂ ਸੁਣੀਏ ਤੇ ਮੈਂ ਕਿਹਾ ਮੈਂ ਤੁਹਾਨੂੰ ਇੱਕ ਨਵੀਂ ਗੱਲ ਐਸੀ ਗੱਲ ਦਿਆਂ ਸ਼ੌਕਤ ਅਲੀ ਸਾਹਿਬ ਦੇ ਬਾਰੇ 'ਚ ਜਿਹੜੀ ਅੱਜ ਤੱਕ ਸ਼ੌਕਤ ਅਲੀ ਸਾਹਿਬ ਨੇ ਵੀ ਨਹੀਂ ਕੀਤੀ ਤੇ ਅੱਬਾ ਜੀ ਮੇਰੇ ਨਾਲ ਬੈਠੇ ਤੇ ਉਹ ਮੈਨੂੰ ਨਾ ਇਸ ਤਰ੍ਹਾਂ ਦੇਖਣ ਲੱਗ ਪਏ ਕਿ ਯਾਰ ਪਤਾ ਨੀ ਕਿਹੜੀ ਗੱਲ ਕਰਨ ਲੱਗਾ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਤਾਰੀਖ ਫਰੋਲ ਕੇ ਦੇਖ ਲਓ ਕਿ 1947 ਤੋਂ ਲੈ ਕੇ ਹੁਣ ਤੱਕ ਹਾਂਜੀ ਪਾਕਿਸਤਾਨ ਦਾ ਇੱਕੋ ਹੀ ਗਵੱਈਆ ਹੈ ਸ਼ੌਕਤ ਅਲੀ ਜਿਹੜਾ ਲਾਹੌਰ ਦੀ ਪੈਦਾਇਸ਼ ਹੈ ਹਾਂਜੀ ਪੰਜਾਬੀ ਗਾਣ ਵਾਲਿਆਂ ਚੋਂ ਇੱਕੋ ਹੀ ਗਾਣ ਵਾਲਾ ਹੈ ਜਿਹੜਾ ਲਾਹੌਰ ਦੀ ਪੈਦਾਇਸ਼ ਬਾਕੀ ਸਭ ਲਾਹੌਰ ਤੋਂ ਬਾਹਰ ਨੇ ਬਾਹਰੋਂ ਲਾਹੌਰ ਆਏ ਹੋਏ ਆ ਹਾਂ ਆਲਮ ਲੋਹਾਰ ਸਾਹਿਬ ਸੀਗੇ ਤੇ ਉਹ ਲਾਲੇ ਮੁੱਸੇ ਤੋਂ ਸੀਗੇ ਫੈਲਿਆਦੀ ਸਾਹਿਬ ਵੀ ਬਾਹਰੋਂ ਸੀ ਆਸ਼ਿਕ ਜੱਟ ਹੋਏ ਤੇ ਉਹ ਵੀ ਬਾਹਰ ਤੋਂ ਹਾਂਜੀ ਲਾਹੌਰ ਦਾ ਕੋਈ ਆਰਟਿਸਟ ਨਹੀਂ ਸੀ ਹਾਂ ਤੇ ਇਹਨਾਂ ਦੀ ਪੈਦਾਇਸ਼ ਵੀ ਲਾਹੌਰ ਦੀ ਸੀ ਅੰਦਰੂਨ ਪਾਰਟੀ ਗੇਟ ਦੀ ਹਾਂਜੀ ਤਾਂ ਉਹ ਕਹਿੰਦੇ ਨੇ ਕਿ ਜਿਹੜਾ ਲਾਹੌਰ ਦਾ ਇੱਕ ਪੰਜਾਬ ਸੀ ਨਾ ਮੇਰੇ ਅੰਦਰ ਜਿਹੜਾ ਰਚਿਆ ਸੀ ਮੈਂ ਉਹ ਪੇਸ਼ ਕੀਤਾ ਉਹ ਸਾਰੀ ਦੁਨੀਆ ਨੂੰ ਉਹ ਪਸੰਦ ਆ ਗਿਆ ਉਹ ਇੱਕ ਤਾਂ ਹੀ ਇੱਕ ਵੱਖਰਾ ਨਜ਼ਰੀਆ ਸੀ ਹਾਂਜੀ ਉਹ ਵੱਖਰਾ ਨਜ਼ਰ ਆਇਆ ਹਮੇਸ਼ਾ ਦੁਨੀਆ ਨੂੰ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਰੇਡੀਓ ਇੰਡੀਅਨ ਰੇਡੀਓ ਵੀ ਕਦੇ ਕਿਸੇ ਨੇ ਇਹ ਨਾ ਸੀ ਸੋਚਿਆ ਕਿ ਪਾਕਿਸਤਾਨ ਤੋਂ ਆ ਇੱਥੋਂ ਆ ਸਾਡੇ ਸਾਰੇ ਰੇਡੀਓ ਸਟੇਸ਼ਨਾਂ ਤੇ ਉਹਨਾਂ ਦੇ ਗੀਤ ਆਮ ਵੱਜਦੇ ਸੀ ਬਿਲਕੁਲ ਐਸੀ ਬਿਲਕੁਲ ਐਸੀ ਪਰ ਸਾਡੇ ਨਾ ਜੇ ਅਸੀਂ ਕੋਈ ਵੀ ਪਾਕਿਸਤਾਨ ਦੇ ਸੁਣਨੇ ਹੋਰ ਆਰਟਿਸਟ ਤਾਂ ਸਾਨੂੰ ਲਾਹੌਰ ਰੇਡੀਓ ਲਾਉਣਾ ਪੈਂਦਾ ਸੀ ਹਾਂਜੀ ਤੇ ਉਹ ਵੀ ਸਾਡੇ ਚੱਲਦਾ ਸੀ ਪਰ ਸ਼ੌਕਤ ਅਲੀ ਸਾਹਿਬ ਦੇ ਗਾਣੇ ਆਮ ਆਉਂਦੇ ਸੀ ਆਕਾਸ਼ ਬਾਣੀ ਤੋਂ ਜਿਹੜੇ ਮਰਜ਼ੀ ਚੈਨਲ ਤੇ ਲਾ ਲਾ ਬਿਲਕੁਲ ਐਸੀ ਬਿਲਕੁਲ ਐਸੀ ਉਹਦੀ ਵਜ੍ਹਾ ਹੈ ਕਿ ਉਹਦੀ ਵਜ੍ਹਾ ਇਹੀ ਬਣੀ ਕਿ ਜਿੰਨਾ ਉਹਨਾਂ ਨੂੰ ਸਤਿਕਾਰ ਜਿੰਨਾ ਉਹਨਾਂ ਨੂੰ ਪਿਆਰ ਹਾਂਜੀ ਆਪਣੇ ਘਰ 'ਚ ਤਾਂ ਮਿਲਦਾ ਹੀ ਹੈ ਹਾਂਜੀ ਪਰ ਮੈਂ ਸਮਝਦਾ ਕਿ ਮੈਂ ਚਲੋ ਕੰਪੇਅਰ ਤੇ ਨਹੀਂ ਕਰਦਾ ਬਟ ਜਿੰਨਾ ਪੰਜਾਬ ਤੋਂ ਮਿਲਿਆ ਜਿੰਨਾ ਹਿੰਦੁਸਤਾਨ ਪੰਜਾਬ ਨੇ ਇਸ਼ਕ ਕੀਤਾ ਹਾਂਜੀ ਉਹ ਸਾਡੀ ਬੇਟਿਆਂ ਦੀ ਵੀ ਖੁਸ਼ ਨਸੀਬੀ ਔਰ ਉਹਨਾਂ ਨੇ ਹੰਡਾਇਆ ਉਹਨਾਂ ਨੇ ਦੇਖਿਆ ਕਿ ਛੋਟੇ ਛੋਟੇ ਸੀ ਅਸੀਂ ਤੇ ਇੱਕ
ईद कार्ड आता सी। हाँ जी। ते वो घर च ना हर साल ईद कार्ड आना और एक बड़ा सोहना जिहा जवान है और उहदी फोटो है। ते असीं कहना कि यार ये कौन बंदा है जिहड़ा अब्बा जी नूं ईद कार्ड भेजदा है। हाँ जी। ते जदों हर साल आना अब्बा जी नूं तस्वीर पढ़नी और उन्होंने चुमनी ते असीं कहना कि जी ये कौन ने, ते अब्बा जी ने दसना सानूं नहीं सी पता कौन ने। वो काफ़ी सालों तो बाद पता चलिया कि अब्बा जी ने सिर्फ इन्ना कहना कि बहुत प्यारा वीर है मेरा, छोटा वीर है, मैनूं बहुत प्यार करदा, उस्ताद वी कहिंदा। और बाद च जदों होश संभाली तो उन्हां दा नाम सुनिया तो सुरिंदर शिंदा जी सन। हाँ। सब तो पहले आर्टिस्ट जिहड़े कि कृष्ण नगर उच्च उदों साडी रिहायश सी, ते उदों कार पता नहीं किद्दां उन्हां ने एड्रैस लभिया उस टाइम च। हाँ जी, हाँ टॉकिंग अबाउट 80s। हाँ जी, हाँ जी, हाँ जी। तो सब तो पहले आर्टिस्ट जिहड़े सी ओह हाँ, सुरिंदर साहब सुरिंदर शिंदा जी सीगे। हाँ। जिन्हां ने कार्ड भेजने कदी कुछ आ रहा है कदी कुछ आ रहा है। हाँ जी, हाँ। ते ओह पंजाब तों उस सारी दुनिया नूं पता सी, लाहौर वाले नूं भी, उस इलाके वाले नूं भी, कि यार जे किते सरदार आंदे ने ते सिर्फ शौकत अली दे घर आंदे ने। हाँ जी। ते जदों मुलाकात हुई ते ओह इसे तरह मिले कि जिस तरह सक्का चाचा हुंदा है कोई। हाँ जी। फिर पूरी पूरे पंजाब नाल ही सांझी कोई ऐसा बंदा नहीं जिन्ना प्यार और जिन्ना सत्कार सानूं। घर आए, कृष्ण नगर रहे 10-12-14 दिन रहे। हाँ जी। सरदूल सिकंदर भाजी। हाँ। और घर दा उन्हां नूं बिल्कुल नहीं सी पता। और ओ वागे वागे रही आए ते उन्हां ने उत्थे आके उन्हां ने कहा भाई मैनूं एड्रैस दा नहीं पता। ते टैक्सी वाले नूं उन्हां ने कहा मैनूं एड्रैस दा नहीं पता, तुहाडे सिंगर ने शौक ते ली। ਸੁਬਾਹ 6:30 ਸਰਦੂਲ ਭਾਜੀ ਨੇ ਬੈਲ ਵਜਾਈ ਔਰ ਕਿੱਦਾਂ ਖਿੜਕੀ ਖੋਲੀ ਔਰ ਬਾਹਰ, ਕਿਉਂਕਿ ਉਦੋਂ ਆਮ ਟਾਕਿੰਗ ਅਬਾਊਟ ਲੇਟ 90s ਦੀ ਗੱਲ ਹੈ। ਹਾਂਜੀ ਹਾਂਜੀ। ਉਦੋਂ ਆਪਾਂ ਜੀ 96 ਦੇ ਵਿੱਚ ਹੋ ਕੇ ਆਏ ਸੀ ਇੰਡੀਆ ਤੇ ਅਸੀਂ ਉਹ ਮੂਵੀਜ਼ 'ਚ ਦੇਖਿਆ ਅਸੀਂ ਸਰਦੂਲ ਭਾਜੀ ਨੂੰ। ਹਾਂਜੀ ਹਾਂਜੀ। ਤੇ ਸਾਨੂੰ ਪਤਾ ਸੀ ਕਿ ਯਾਰ ਬਹੁਤ ਸੁਰੀਲੇ ਆਰਟਿਸਟ ਨੇ, ਅੱਬਾ ਜੀ ਨੇ ਬੜਾ ਪਿਆਰ ਵੀ ਦਿੱਤਾ। ਹਾਂਜੀ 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 ਹਾਂਜੀ। ਤੇ ਉਹ ਇਫ ਆਈ ਐਮ ਨੋਟ ਰੋਂਗ ਕਿ ਭਗਵੰਤ ਮਾਨ ਜੀ ਦੀ ਸ਼ਾਦੀ ਤੇ ਅੱਬਾ ਜੀ ਗਏ ਜਦੋਂ। ਹਾਂਜੀ। ਅੱਬਾ ਜੀ ਨੂੰ ਉਹਨਾਂ ਨੇ ਸ਼ੌਕਤ ਅਲੀ ਸਾਹਿਬ ਨੇ ਸਾਰੀਆਂ ਰਸਮਾਂ ਕੀਤੀਆਂ ਭਗਵੰਤ ਮਾਨ ਜੀ ਦੇ ਅੱਬਾ ਜੀ ਵਾਲੀਆਂ। ਹਾਂਜੀ। ਔਰ ਉਹ ਵੀ ਬੜਾ ਖੂਬਸੂਰਤ ਇੱਕ ਟਾਈਮ ਸੀ। ਹਾਂਜੀ। ਉਹਦੇ ਵਿੱਚ ਅਸੀਂ ਆਪਾਂ ਮੂਵੀ ਦੇਖ ਲਈ ਕਿ ਸਰਦੂਲ ਭਾਜੀ ਅੱਬਾ ਜੀ ਦੇ ਨਾਲ ਨਾਲ ਨੇ, ਅੱਬੂ ਗਾ ਰਹੇ ਨੇ ਮੂਵੀ ਹੈ, ਬਲਕਿ ਡੈਫੀਨੇਟਲੀ ਭਗਵੰਤ ਭਾਈ ਕੋਲ ਵੀ ਹੋਣੀ ਹੈ, ਸਾਡੇ ਕੋਲ ਵੀ ਆਈ ਸੀ ਕਾਪੀ ਉਹਦੀ। ਹਾਂਜੀ। ਉਹ ਬੜਾ ਹੀ ਖੂਬਸੂਰਤ ਸਮਾਂ ਹੈ ਕਿ ਅੱਬਾ ਜੀ ਦੀ ਉਹਨਾਂ ਨੇ ਰੱਖੀ ਮਹਿਫਿਲ। ਹਾਂ। ਜਿਹਦੇ ਵਿੱਚ ਸਾਰੇ ਪੰਜਾਬੀ ਆਰਟਿਸਟ ਬੈਠੇ ਹੋਏ ਨੇ ਔਰ ਸੁਣ ਰਹੇ ਨੇ ਸ਼ੌਕ ਸਾਹਿਬ। ਹਾਂ। ਤੇ ਉਹਦੇ ਵਿੱਚ ਇਹ ਵੀ ਕਿ ਔਰਕੈਸਟਰ ਦੇ ਨਾਲ ਇੱਕ ਬੰਦਾ ਖਲੋਤਾ ਹੈ ਮਾਈਕ ਫੜ ਕੇ ਔਰ ਉਹ ਆਪਣੇ ਮੂੰਹ ਦੇ ਨਾਲ ਢੋਲਕ ਵਜਾ ਰਿਹਾ ਹੈ। ਹਾਂ। ਤੇ ਅੱਬਾ ਜੀ ਗਾ ਰਹੇ ਨੇ ਕਿਉਂ ਦੂਰ ਦੂਰ ਰਹਿੰਦੇ ਉੱਤੇ ਏਦਾਂ ਕਰਕੇ ਲੱਗਿਆ ਹੋਇਆ। ਅਸੀਂ ਕਿ ਯਾਰ ਇਹ ਕਿਹੜਾ ਇਹ ਕੌਣ ਹੈ? ਤੇ ਉਹਨਾਂ ਨੇ ਕਿਹਾ ਜੀ ਇਹ ਸਰਦੂਲ ਸਿਕੰਦਰ ਹੈ। ਮਤਲਬ ਇੰਨਾ ਕੁ ਸਾਡਾ ਇੱਕ ਸਾਂਝ ਸੀਗੀ, ਨਾ ਮਿਲੇ ਹੋਏ ਵੀ ਇਸ ਤਰ੍ਹਾਂ ਇੱਕ ਪਰਿਵਾਰਿਕ ਰਿਸ਼ਤਾ ਜਿਹੜਾ ਬਣ ਗਿਆ। ਫਿਰ ਭਾਜੀ ਆਏ ਘਰ 10-12-14 ਦਿਨ ਰਹੇ ਸਾਡੇ ਕੋਲ ਹੀ। ਅੱਬਾ ਜੀ ਨੇ ਪੂਰਾ ਲਾਹੌਰ ਘੁਮਾਇਆ ਔਰ ਉਹਨਾਂ ਨੂੰ ਲਾਹੌਰ ਤੋਂ ਬਾਹਰ ਨਨਕਾਣਾ ਸਾਹਿਬ ਲੈ ਕੇ ਗਏ, ਦੋ ਕਿ ਉਹਨਾਂ ਕੋਲ ਵੀਜ਼ਾ ਨਹੀਂ ਸੀਗਾ। ਔਰ ਉਹ ਬਸ ਸ਼ੌਕਤ ਅਲੀ ਸਾਹਿਬ ਦੇ ਕਮਾਲ ਸੀ ਜਿਸ ਤਰ੍ਹਾਂ ਲੈ ਗਏ ਉਹਨਾਂ ਨੂੰ। ਉਹਨਾਂ ਨੇ ਕਿਹਾ ਜੀ ਮੈਂ ਲੈ ਕੇ ਜਾਣਾ। ਉਹਨਾਂ ਨੇ ਕਿਹਾ ਸ਼ੌਕਤ ਸਾਹਿਬ ਹਾਲਾਤ ਨੇ ਔਰ ਏਜੰਸੀਜ਼ ਔਰ ਯੇ ਵੋ, ਉਹਨਾਂ ਨੇ ਕਿਹਾ ਮੈਨੂੰ ਕਿਸੇ ਤਰ੍ਹਾਂ ਨਾ ਕਹੋ, ਮੈਂ ਲੈ ਕੇ ਚੱਲਾਂ। ਉਹਨਾਂ ਨੇ ਕਿਹਾ ਅੱਛਾ ਜਾਓ ਜੀ। ਤੇ ਉਹਨਾਂ ਨੇ ਨਨਕਾਣਾ ਸਾਹਿਬ ਲੈ ਕੇ ਗਏ ਸਰਦੂਲ ਭਾਜੀ ਨੂੰ, ਫਿਰ ਦਾਤਾ ਸਾਹਿਬ ਲੈ ਕੇ ਗਏ। ਬੜੀ ਖੂਬਸੂਰਤ ਸਾਂਝ ਹੈ ਫਿਰ ਹਰਭਜਨ ਭਾਈ ਨਾਲ ਇੱਕ ਜਿਹੜਾ ਪਿਆਰ ਹੈ। ਹਾਂਜੀ, ਹਰਭਜਨ ਨਾਲ ਉਹਨਾਂ ਦਾ ਬਹੁਤ ਸੀ। ਐਸੇ ਸੋਫੇ ਤੇ ਬੈਠ ਕੇ ਤੁਸੀਂ ਅਗਰ ਲਿਖੋਗੇ ਹੰਸ ਰਾਜ ਹੰਸ ਇੱਕ ਦਿਨ ਜੀਓ ਕੇ ਸਾਥ ਜਦੋਂ ਲਾਹੌਰ ਆਏ, ਤਾਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਤੇ ਕੋਲ ਜਾਣਾ ਚਾਹੁੰਦੇ ਹੋ, ਕਿਹਨੂੰ ਮਿਲਣਾ ਚਾਹੁੰਦੇ ਹੋ? ਤੇ ਉਹਨਾਂ ਨੇ ਕਿਹਾ ਜੀ ਮੈਂ ਸ਼ੌਕਤ ਅਲੀ ਸਾਹਿਬ ਨੂੰ ਮਿਲਣਾ ਚਾਹੁੰਦਾ। ਹਾਂ। ਉਹ ਫਿਰ ਇੱਥੇ ਹੀ ਆਏ ਘਰ, ਇਸੇ ਡਰਾਇੰਗ ਰੂਮ 'ਚ ਬੈਠੇ ਔਰ ਉਹਨਾਂ ਨੇ ਗਾਣਾ ਸੁਣਾਇਆ, ਸਾਰਾ ਯੂਟਿਊਬ 'ਤੇ ਪਿਆ ਹੋਇਆ। ਹਾਂਜੀ। ਤੇ ਪੰਜਾਬ ਨਾਲ ਇੱਕ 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 ਵੱਖਰੀ ਸਾਂਝ ਹੈ, ਇੱਕ ਵੱਖਰਾ ਪਿਆਰ ਹੈ। ਔਰ ਹਕੀਕਤ ਇਹ ਹੈ ਵੀ ਕਿ ਮੈਂ ਆਪਣੀ ਜ਼ਾਤ ਨੂੰ ਵੀ ਇਹੀ ਕਹਿੰਦਾ ਕਿ ਸਾਡੇ
ਲੱਗਦਾ ਇਦਾਂ ਹੀ ਕਿ ਇਹਦੇ ਇੱਥੇ ਨਾਲੋਂ ਜ਼ਿਆਦਾ ਸਰੋਤੇ ਉੱਥੇ ਬੈਠੇ ਨੇ, ਮਤਲਬ ਇੰਨਾ ਇਸ਼ਕ ਮਿਲਦਾ ਉੱਥੋਂ। ਜਿਹੜੀ ਇਹ ਅਸਲੀ ਗਾਇਕੀ ਆ, ਜੇ ਬੰਦਾ ਅਸਲੀ ਗਾਉਂਦਾ ਹੋਵੇ ਤਾਂ ਉਹ ਫਿਰ ਸਾਰੀਆਂ ਸਰਹੱਦਾਂ ਬੰਦੇ ਸਰਹੱਦਾਂ ਬੰਨੇ ਤੋੜ ਦਿੰਦਾ ਜੀ। ਬਿਲਕੁਲ ਐਸੀ ਸੁਰ ਦਾ ਕੋਈ ਨਾ ਮਜ਼ਹਬ ਜੇ ਨਾ ਮੁਲਕ ਹੈ। ਹਾਂਜੀ, ਔਰ ਇਸੇ ਤਰ੍ਹਾਂ ਪਿਆਰ ਦਾ ਵੀ ਕੋਈ ਮਜ਼ਹਬ ਨਹੀਂ ਔਰ ਕੋਈ ਮੁਲਕ ਨਹੀਂ ਹੈ ਜੀ। ਜਿੱਥੇ ਹੋ ਜਾਏ ਦੇਖੋ ਨਾ ਜੀ, ਪਿਆਰ ਔਰ ਸੁਰ ਦੋਵੇਂ ਨਜ਼ਰ ਨਹੀਂ ਆਉਂਦੇ। ਹਾਂ, ਜਿਹੜੀ ਚੀਜ਼ ਨਜ਼ਰ ਹੀ ਨਹੀਂ ਆਉਂਦੀ ਤੁਸੀਂ ਉਹਦੇ ਉੱਤੇ ਕਿਸ ਤਰ੍ਹਾਂ ਕੰਟਰੋਲ ਕਰ ਸਕਦੇ ਹੋ। ਹਾਂਜੀ, ਤੇ ਉਹ ਇਹ ਅਣਦੇਖੀਆਂ ਚੀਜ਼ਾਂ ਨੇ, ਇਹ ਮਾਮਲਾਤ ਸਾਰੇ ਦਿਲ ਦੇ ਨੇ, ਦਿਲ ਦੇ। ਔਰ ਮੇਰੀਆਂ ਇੰਨੀਆਂ ਸਾਂਝਾਂ ਨੇ ਪੰਜਾਬ 'ਚ। ਮੈਂ 11 ਸਾਲ ਰਿਹਾ ਜੀ ਇੰਗਲੈਂਡ। ਹਾਂਜੀ, ਤੁਸੀਂ ਇੰਗਲੈਂਡ ਰਹੇ? ਬਹੁਤ। ਹਾਂਜੀ, ਮੈਂ ਇੰਗਲੈਂਡ ਕਾਫੀ ਟਾਈਮ ਰਿਹਾ ਔਰ ਉੱਥੇ ਸਾਰੀ ਸਾਂਝ ਮੇਰੀ ਉਹ ਪਗਵਾੜੇ ਤੋਂ ਲੈ ਕੇ ਲੁਧਿਆਣਾ ਔਰ ਫੱਲੇਵਾਲ ਕੀ ਔਰ ਅੰਮ੍ਰਿਤਸਰ ਕੀ ਅਤੇ ਸਾਰਾ ਫਿਰੋਜ਼ਪੁਰ, ਸਾਰਾ ਪੂਰਾ ਪੰਜਾਬ ਜਿਹੜਾ ਪਟਿਆਲਾ, ਹਾਂਜੀ ਜਲੰਧਰ, ਸਾਰੇ ਮੁੰਡੇ ਹਰ ਜਗ੍ਹਾ 'ਤੇ ਯਾਰ ਦੋਸਤ। ਅਤੇ ਮੈਨੂੰ ਇੱਥੇ ਵੀ ਹੁਣ ਤੱਕ ਕਾਲਾਂ ਆਉਂਦੀਆਂ ਲੁਧਿਆਣੇ ਤੋਂ, ਉਹ ਮੁੰਡਾ ਜਾ ਰਿਹਾ ਹੁੰਦਾ, ਬਾਬਾ ਜੀ ਕਿੱਥੇ? ਮੈਂ ਕਿਹਾ ਕਿੱਥੇ ਜਾ ਰਿਹਾ ਬਈ? ਉਹ ਬਾਬਾ ਜੀ ਮੈਂ ਜਾ ਰਿਹਾ ਜੀ, ਮੈਂ ਤਾਂ ਦਿੱਲੀ ਜਾ ਰਿਹਾ, ਬਸ ਆ ਜਾਓ ਤੁਸੀਂ। ਫਿਰ ਮੁੰਡਾ ਇੱਕ ਦਿਨ ਇੱਥੇ ਆਇਆ, ਵਾਗੇ ਪਹੁੰਚਿਆ ਸੀ, ਕਹਿੰਦਾ ਯਾਰ ਮੈਂ ਤੁਹਾਨੂੰ ਬੜਾ ਯਾਦ ਕਰਿਆ, ਮੈਂ ਵਾਗੇ ਆਇਆ ਹੋਇਆ। ਹਾਂਜੀ, ਉਹ ਮੈਨੂੰ ਇਸੇ ਤਰ੍ਹਾਂ ਹੀ ਲੱਗਦਾ ਕਿ ਜਿਸ ਤਰ੍ਹਾਂ ਮੈਂ ਲਾਹੌਰ 'ਚ ਹੀ ਕਿਤੇ ਉਹ ਬੈਠੇ ਹੋਏ ਨੇ, ਕਿਤੇ ਦੂਰ ਨਹੀਂ ਨੇ ਮੇਰੇ ਤੋਂ ਜ਼ਿਆਦਾ। ਹਾਂ ਹਾਂ, ਨਹੀਂ ਇਹ ਇਹ ਜਿਹੜੀ ਸਾਂਝ ਆ ਜੀ, ਇਹ ਇੱਦਾਂ ਹੀ ਬਣੀ ਰਹੇ। ਅਤੇ ਇੱਕ ਤੁਹਾਡਾ ਵੀ, ਤੁਹਾਡਾ ਆਪਣਾ ਸੁਭਾਅ ਵੀ ਬਹੁਤ ਹੀ ਨਰਮਾਈ ਵਾਲਾ ਸੁਭਾਅ ਆ, ਬਹੁਤ ਹੀ ਵਧੀਆ। ਇਹ ਗੱਲ ਆ ਕਿ ਜਾਣੀ ਕਿ ਬੰਦੇ ਨੂੰ ਇਹ ਸ਼ਾਇਦ ਸਿਖਾਈ ਵੀ ਨਹੀਂ ਜਾ ਸਕਦੀ ਚੀਜ਼, ਪਤਾ ਨਹੀਂ ਜੀ। ਬਿਲਕੁਲ ਐਸੀ, ਬਿਲਕੁਲ ਐਸੀ। ਬਾਬਾ ਜੀ ਨੇ ਜਿੰਨੀ ਪ੍ਰਚਾਰ ਕੀਤਾ ਦੋਨਾਂ ਪੰਜਾਬਾਂ ਦੇ ਇਕੱਠਿਆਂ ਹੋਣ ਦਾ, ਹਾਂਜੀ, ਮੈਂ ਸਮਝਦਾ ਇੱਥੇ ਵੀ ਪਾਕਿਸਤਾਨ 'ਚ ਵੀ ਇੱਕ ਗੱਲ ਹੋ ਰਹੀ ਸੀ ਪੰਜਾਬੀ ਜ਼ੁਬਾਨ ਬਾਰੇ। ਹਾਂਜੀ, ਅਤੇ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਲਾਈਕ ਅਸੀਂ ਕ੍ਰੈਡਿਟ ਦਿਆਂਗੇ ਸ਼ੌਕਤ ਅਲੀ ਨੂੰ ਪਹਿਲੇ, ਸਭ ਤੋਂ ਪਹਿਲਾਂ, ਕਿਉਂਕਿ ਜਦ ਪੰਜਾਬੀ ਕੋਈ ਆਰਟਿਸਟ ਇੰਟਰਨੈਸ਼ਨਲ ਨਾਮ ਜਿਹਨਾਂ ਦਾ ਆਉਂਦਾ, ਉਹ ਸ਼ੌਕਤ ਅਲੀ ਸਾਹਿਬ ਨੇ ਜਿਹਨਾਂ ਨੇ ਪੰਜਾਬ ਦਾ ਪ੍ਰਚਾਰ ਕੀਤਾ ਕੀਤਾ, ਔਰ ਫਿਰ ਉਹ ਵਾਹਿਦ ਇੱਕ ਸ਼ੌਕਤ ਅਲੀ ਆਰਟਿਸਟ ਹੈ ਕਿ ਜਿੰਨੇ ਹਿੰਦੁਸਤਾਨ ਪੰਜਾਬ 'ਚ ਉਸੇ ਤਰ੍ਹਾਂ ਇੱਜ਼ਤ ਔਰ ਉਸੇ ਤਰ੍ਹਾਂ ਮੁਕਾਮ ਪਾਇਆ ਔਰ ਉਸੇ ਤਰ੍ਹਾਂ ਮੁਹੱਬਤ ਦਿੱਤੀ। ਹਾਂਜੀ, ਸਿਰਫ ਲਿੱਤੀ ਨਹੀਂ, ਉਸੇ ਤਰ੍ਹਾਂ ਦਿੱਤੀ। ਹਾਂਜੀ, ਇਹ ਬੜੀ ਬਾਤ ਹੈ। ਸਾਂਝ ਮੁਹੱਬਤ ਦੇ ਗੀਤ ਗਾਏ ਸਾਰੀ ਜ਼ਿੰਦਗੀ। ਹਾਂਜੀ, ਵਿਛੋੜੇ ਵਾਲੀ ਕੋਈ ਸਖਤੀ ਵਾਲੀ ਗੱਲ ਨਹੀਂ ਕੀਤੀ, ਹਮੇਸ਼ਾ ਪਿਆਰ ਹੀ ਦਿੱਤਾ ਹੈ। ਹਾਂਜੀ, ਅਗਰ ਤੁਹਾਡੀ ਇਜਾਜ਼ਤ ਹੋਵੇ ਤਾਂ ਦੋ ਲਾਈਨਾਂ ਤੁਹਾਡੀ ਨਜ਼ਰ ਕਰਾਂ ਮੈਂ, ਉਹਨਾਂ ਦੇ ਗੀਤ ਹੀ ਗਾਇਆ ਹੋਇਆ। ਮੇਰੇ ਕੋਲ ਹੀ ਪਿਆ ਹਾਰਮੋਨੀਅਮ, ਤੇ ਬਾਬਾ ਜੀ ਨੇ ਗਾਇਆ ਹੋਇਆ, ਇੰਡੀਆ ਪੰਜਾਬ ਦਾ ਹੀ ਉਹ ਇੱਕ ਪੰਜਾਬ ਦੀ ਗੱਲ ਸੀ ਉਹਨਾਂ ਨੇ ਲਿਖੀ, ਤੇ ਉਹ ਤੁਹਾਡੀ ਨਜ਼ਰ ਮੈਂ ਕਰਦਾ। ਹਸ਼ਰਾ ਤੇ ਕਰ ਰਹਿਣ ਸ਼ਾਲਾ ਦੋਵੇਂ ਕਰ ਆਬਾਦ, ਵਸਦੇ ਰਹਿਣ ਪੰਜਾਬੀ ਸਾਰੇ ਯਾਰ ਜ਼ਿੰਦਾ। ਫਰੀਦ ਤੇ ਬੁੱਲੇ ਵਾਰਸ ਸ਼ਾਦਾ ਦੂਜਾ ਨਾਮ, ਪਿਆਰ ਫਰੀਦ ਤੇ ਬੁੱਲੇ ਵਾਰਸ ਸ਼ਾਦਾ ਦੂਜਾ ਨਾਮ, ਪਿਆਰ ਮੁਹੱਬਤ ਸਾਂਝ ਏਕਤਾ ਨਾਨਕ ਦਾ ਪੈਗਾਮ, ਉਹ ਪਿਆਰ ਕੁਰਾਨ ਗ੍ਰੰਥ ਸਬਕ ਹੈ ਹਰ ਦਮ ਰੱਖੀ ਯਾਦ, ਵਸਦੇ ਰਹਿਣ ਪੰਜਾਬੀ ਸਾਰੇ ਯਾਰ ਜ਼ਿੰਦਾਬਾਦ। ਵਾਹ ਜੀ ਵਾਹ, ਵਾਹ ਜੀ ਵਾਹ। ਅਸ਼ਰਾ ਤੇ ਕਰੇ ਮਨਸ਼ਾਲਾ ਦੋਵੇਂ ਕਾਰਾਬਾਦ, ਵਸਦੇ ਰਹਿਣ ਪੰਜਾਬੀ ਸਾਰੇ ਯਾਰ ਜ਼ਿੰਦਾਬਾਦ। ਵਾਹ ਜੀ ਵਾਹ, ਉਹਨਾਂ ਦੀ ਹਰ ਇੱਕ ਗੱਲ ਬਹੁਤ ਵਧੀਆ ਹੁੰਦੀ ਸੀ। ਤੇ ਬਾਕੀ ਜਿਹੜੀ ਗੱਲ ਆ ਕਿ ਗਾਉਂਦੇ ਤਾਂ ਹੋਰ ਵੀ ਲੋਕ ਹੋਣਗੇ, ਹੋਰ ਵੀ ਬਹੁਤ ਪੰਜਾਬ ਦੀ ਗੱਲ ਤਾਂ ਕਰਦੇ ਨੇ, ਪਰ ਜਾਣ ਕੇ ਇਹ ਵੀ ਦੇਖਣਾ ਪੈਣਾ ਕਿ ਸੁਰੀਲਾ ਕੌਣ ਕਰ ਰਿਹਾ। ਨਹੀਂ ਤਾਂ ਸੁਰ ਤਾਂ ਬਹੁਤ ਜ਼ਰੂਰੀ ਹੈ, ਸੁਰ ਤੋਂ ਫੀਲ ਹੋਵੇ, ਸੁਰ ਹੋਵੇ, ਲਫ਼ਜ਼ ਹੋਣ, ਅਦਾਇਗੀ ਹੋਵੇ, ਸਾਰਾ ਕੁਝ ਰਲ ਕੇ ਤਾਂ ਫਿਰ ਕਿਧਰੇ ਕੁਝ
ਕੋ ਚੀਜ਼ ਚੰਗੀ ਲੱਗਦੀ ਹੈ। ਉਹਨਾਂ ਨੇ ਸਿੱਖਿਆ ਕਿੱਥੋਂ ਸੀਗਾ ਫਿਰ ਜਦੋਂ ਜਦੋਂ ਤੁਹਾਡੇ ਦਾਦਾ ਜੀ ਤਾਂ ਰਹੇ ਨਹੀਂ ਜੀ? ਹਾਂਜੀ ਜੀ, ਓਰੀਜਨਲੀ ਤੇ ਅੱਬਾ ਜੀ ਨੇ ਜੋ ਕੁਝ ਵੀ ਸਿੱਖਿਆ ਉਹ ਆਪਣੇ ਵੱਡੇ ਭਾਈ ਅਨਾਇਤ ਅਲੀ ਖਾਨ ਸਾਹਿਬ ਤੋਂ ਸਿੱਖਿਆ। ਹਾਂਜੀ, ਔਰ ਅਨਾਇਤ ਅਲੀ ਖਾਨ ਸਾਹਿਬ ਕਲਾਸੀਕਲ ਬਹੁਤ ਵਧੀਆ ਜਾਣਦੇ ਸੀ। ਉਹਨਾਂ ਦਾ ਆਪਸ ਵਿੱਚ ਉਮਰ ਦਾ ਕਿੰਨਾ ਫਰਕ ਸੀ? ਕਾਫੀ ਫਰਕ ਸੀ, ਦੇਖੋ ਤਕਰੀਬਨ 8 ਤੋਂ 9 ਸਾਲ ਦਾ ਫਰਕ ਸੀ। ਅੱਛਾ ਅੱਛਾ, ਕਾਫੀ ਫਰਕ। ਲੇਕਿਨ ਹਾਂ, ਲੇਕਿਨ ਇਹ ਕਿ ਅਨਾਇਤ ਅਲੀ ਸਾਹਿਬ ਬਹੁਤ ਛੋਟੀ ਉਮਰੇ, ਕਿਉਂਕਿ ਓਬਵੀਅਸਲੀ ਵਾਲਦ ਨਹੀਂ ਸੀ ਸਿਰ ਤੇ। ਹਾਂਜੀ, ਤੇ ਉਹ ਵੱਡੇ ਭਾਈ ਸੀ ਔਰ ਬਾਪ ਬਣ ਕੇ ਉਹਨਾਂ ਨੇ ਪਾਲਿਆ ਵੀ, ਔਰ ਉਹ ਤੁਹਾਨੂੰ ਪਤਾ ਹੈ ਮੈਚੋਰਨੈਸ ਜ਼ਿਆਦਾ ਹੋ ਜਾਂਦੀ ਹੈ ਜਦੋਂ ਹਾਲਾਤ ਹੋ ਜਾਂਦੇ ਆ। ਹਾਂ ਹਾਂ, ਮਜਬੂਰੀਆਂ ਜਦੋਂ ਸਿਰ ਤੇ ਪੈਣ ਤੇ ਫਿਰ ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜਾ ਨਾ ਉਹ ਵੱਡੇ ਕੰਮਾਂ 'ਚ ਪੈਣਾ ਪੈਂਦਾ, ਤੇ ਉਹਨਾਂ ਨੇ ਸਿੱਖਿਆ ਆਪਣੇ ਮਾਮੂ ਤੋਂ। ਹਾਂ, ਅੱਛਾ ਅੱਛਾ, ਤੇ ਉਹਨਾਂ ਨੇ ਉੱਥੋਂ ਸਿੱਖਿਆ ਔਰ ਜੋ ਕੁਝ ਵੀ ਸੀਗਾ ਉਹਨਾਂ ਪਹਿਲਾਂ ਤੇ ਬਾਬਾ ਜੀ ਸਾਡੀ ਤੇ ਸੋਚ ਹੈ ਵੀ ਕਿ ਜਦੋਂ ਤੱਕ ਪਰਮਾਤਮਾ ਦੀ ਮਿਹਰ ਨਾ ਹੋਵੇ, ਅੱਲਾ ਪਾਕ ਦਾ ਆਪਣਾ ਕਰਮ ਨਾ ਹੋਵੇ ਆਪਣਾ ਬੰਦੇ ਤੇ, ਤੇ ਉਦੋਂ ਤੱਕ ਤੇ ਸਿੱਖਣ ਵਾਲਾ ਵੀ ਨਹੀਂ ਸਿੱਖਦਾ। ਇਹ ਸਭ ਉੱਤੇ ਵਸੀਲੇ ਬਣਦੇ ਨੇ, ਤੇ ਉਹ ਜੋ ਕੁਝ ਵੀ ਸੀਗਾ ਉਹ ਹਮੇਸ਼ਾ ਉਹਨਾਂ ਨੇ ਇਹੀ ਫਰਮਾਇਆ ਕਿ ਮੈਂ ਆਪਣੇ ਵੱਡੇ ਭਾਈ ਅਨਾਇਤ ਅਲੀ ਸਾਹਿਬ ਤੋਂ ਸਿੱਖਿਆ। ਹਾਂਜੀ, ਸੁਬਹਾ ਅਸੀਂ ਉਹਨਾਂ ਨੂੰ ਕਦੀ ਹਾਰਡ ਕੋਰ ਰਿਆਜ਼ ਕਰਦੇ ਨੀ ਦੇਖਿਆ, ਜੋ ਤੁਹਾਨੂੰ ਸੱਚ ਸੀ। ਹਾਰਡ ਕੋਰ ਰਿਆਜ਼ ਮਤਲਬ ਕਿ ਗਮਕ ਕਰਨੀ ਕਲਾਸੀਕਲ ਦੀ ਨਹੀਂ, ਉਹਨਾਂ ਨੇ ਸੁਬਹਾ ਉੱਠਣਾ ਬ੍ਰੇਕਫਾਸਟ ਤੋਂ ਪਹਿਲੇ, ਸੁਬਹਾ ਤੜਕੇ ਜਿਹੜਾ ਸੁਬਹਾ ਦਾ ਟਾਈਮ ਹੁੰਦਾ 4-5 ਵਜੇ, ਔਰ ਅੱਛਾ ਉਹਦੇ ਬਾਅਦ ਉਹ 2-4 ਚੀਜ਼ਾਂ ਸੀਗੀਆਂ ਉਹ ਕਹਿੰਦੇ ਸੀ ਕਿ ਨੀਂਦ ਪੂਰੀ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਤੁਹਾਡੀ ਨੀਂਦ ਨਹੀਂ ਪੂਰੀ ਤੁਸੀਂ ਰਿਆਜ਼ ਨਹੀਂ ਕਰਨਾ, ਤੁਸੀਂ ਆਵਾਜ਼ ਨਹੀਂ ਲਾਣੀ। ਹਾਂਜੀ, ਤਾਂ ਪੱਖੇ ਦੀ ਹਵਾ ਤੋਂ ਵੀ ਘਬਰਾਉਂਦੇ ਸਨ, ਨੋਟ ਇਨ ਦਾ ਸੈਂਸ ਕਿ ਠੰਡ ਲੱਗਦੀ ਸੀ, ਕਿਉਂਕਿ ਉਹ ਕਹਿੰਦੇ ਸਨ ਕਿ ਇਹ ਤੁਹਾਡੇ ਦਿਮਾਗ ਨੂੰ ਔਰ ਤੁਹਾਡੇ ਗਲੇ ਨੂੰ ਫੜਦਾ, ਤੇ ਨੱਕ ਨੂੰ ਵੀ ਹਵਾ ਲੱਗੇ ਤੇ ਉਹ ਨੇਜ਼ਲ 'ਚ ਆਵਾਜ਼ ਜਿਹੜਾ ਨਾ ਉਹ ਜਾ ਸਕਦਾ। ਤਾਂ ਇਹ ਚੀਜ਼ਾਂ ਦੀ ਪਰਹੇਜ਼, ਫਿਰ ਅਦਰਕ ਦਾ ਸਾਲਨ ਬਣਵਾਉਣਾ ਤੇ ਉਹ ਖਾਣਾ ਹੈ ਜੇ ਜ਼ਿਆਦਾ ਤੋਂ ਜ਼ਿਆਦਾ, ਔਰ ਖਾਣੇ ਪੀਣੇ ਦੀ ਪਰਹੇਜ਼ ਕਰਦੇ ਸੀ, ਚਾਵਲ ਵਗੈਰਾ ਨਹੀਂ ਖਾਣੇ। ਅਲਬੱਤਾ ਸੁਬਹਾ ਸੁਬਹਾ ਉੱਠਣਾ, ਪੈਰਾਂ ਦੇ ਵਿੱਚ ਉਹਨਾਂ ਨੇ ਕੁਝ ਨਾ ਕੁਝ ਸ਼ੁਰੂ ਹੋ ਜਾਣਾ, ਔਰ ਕੋਈ ਮਨਕਬਤ ਰੱਬ ਸੋਹਣੇ ਦਾ ਨਾਮ ਸ਼ੁਰੂ ਕਰ ਦੇਣਾ। ਬਲਕਿ ਉਹ ਮੈਂ ਕੱਲ ਪਰਸੋਂ ਗੁਣਗੁਣਾ ਰਿਹਾ ਸੀ ਇਸੇ ਤਰ੍ਹਾਂ ਹੀ ਨਾ, ਜੱਗ ਵਾਲਾ ਮੇਲਾ ਯਾਰੋ ਥੋੜੀ ਦੇਰ ਦਾ ਹੱਸਦੇ ਆ ਰਾਤ ਲੰਘੇ ਪਤਾ ਨਹੀਂ ਸਵੇਰ ਦਾ, ਜੱਗ ਵਾਲਾ ਮੇਲਾ ਯਾਰੋ ਥੋੜੀ ਦੇਰ ਦਾ ਹੱਸਦੇ ਆ ਰਾਤ ਲੰਘੇ ਪਤਾ ਨਹੀਂ ਸਵੇਰ ਦਾ, ਜੱਗ ਵਾਲਾ ਮੇਲਾ। ਵਾਰੀ ਵਾ, ਏਦਾਂ ਉਹਨਾਂ ਨੇ ਸ਼ੁਰੂ ਹੋ ਜਾਣਾ। ਤੇ ਮੈਂ ਇੱਕ ਦਿਨ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਜੀ ਮੈਂ ਅਕਸਰ ਤੁਹਾਨੂੰ ਦੇਖਦਾ ਤੁਸੀਂ ਸੁਬਹਾ ਸੁਬਹਾ ਗਾ ਰਹੇ ਹੋ, ਇਹ ਕਿਹਦੀ ਹੈ, ਇਹ ਕਿਹਦੀ ਚੀਜ਼ ਹੈ? ਤੇ ਮੁਸਕਰਾਏ, ਉਹਨਾਂ ਨੇ ਕਿਹਾ ਬੇਟਾ ਇਹ ਰਫੀ ਸਾਹਿਬ ਦੀ ਗਾਈ ਹੋਈ ਹੈ। ਹਾਂਜੀ ਹਾਂਜੀ, ਇਹ ਮੁਹੰਮਦ ਰਫੀ ਸਾਹਿਬ ਦਾ ਗਾਇਆ ਸੀ। ਹਾਂ, ਸੁਬਹਾ ਸੁਬਹਾ ਉੱਠਣਾ, ਅੱਲਾਹੁ ਅੱਲਾ ਜਲੇ ਸ਼ਾਨ ਅੱਲਾ, ਔਰ ਇਹ ਚੀਜ਼ਾਂ ਉਹਨਾਂ ਨੇ ਸੁਬਹਾ ਸੁਬਹਾ ਸੁਰਮੰਡਲ ਘਰ 'ਚ ਰੱਖਿਆ ਹੋਇਆ, ਔਰ ਉਹ ਲਾ ਕੇ ਤੇ ਉਹ ਆਵਾਜ਼ ਦਾ ਗ੍ਰਾਮ ਉਹਨਾਂ ਨੇ ਬਣਾ ਕੇ ਉਹਨਾਂ ਨੇ ਰਿਆਜ਼ਤ ਕਰਨੀ, ਔਰ ਲੱਗ ਰਿਹਾ ਹੁੰਦਾ ਸੀ ਕਿ ਕੋਈ ਸ਼ੇਰ ਗਰਜ ਰਿਹਾ। ਉਹਨਾਂ ਦੀ ਆਵਾਜ਼ ਦਾ ਬਾਹਰ ਇੰਨਾ ਤਗੜਾ ਸੀਗਾ ਕਿ ਪਤਾ ਚੱਲਦਾ ਹੁੰਦਾ ਸੀ। ਹਾਂ ਹਾਂ, ਨਹੀਂ ਉਹੀ ਉਹ ਜਿਹੜਾ, ਹਾਂਜੀ, ਪੂਰੇ ਸਰੀਰ ਨਾਲ ਗਾਣਾ, ਜਾਣੀ ਕਿ ਉੱਪਰੋਂ ਆਵਾਜ਼ ਨਹੀਂ ਕੱਢਣੀ, ਛਾਤੀ ਚੋਂ ਆਵਾਜ਼ ਨਹੀਂ ਕੱਢਣੀ, ਜਿਹਦਾ ਕਹਿੰਦੇ ਹੁੰਦੇ ਢਿੱਡ ਚੋਂ ਕੱਢਣੀ। ਜੀ ਬਿਲਕੁਲ, ਇਸ ਤਰ੍ਹਾਂ। ਇੱਕ ਗੱਲ ਤੁਸੀਂ ਬਹੁਤ ਵਧੀਆ ਕੀਤੀ ਆ, ਅਸੀਂ ਹੁਣ ਨਾ ਲਗਾਤਾਰ ਪਿਛਲੇ 20-22 ਸਾਲ ਤੋਂ ਕਰ ਰਹੇ ਹਾਂ ਟੂਰ। ਹਾਂਜੀ ਜੀ ਜੀ, ਤੇ ਫਲਾਈਟਾਂ ਬਹੁਤ ਹੁੰਦੀਆਂ, ਸ਼ੋਅ ਬਹੁਤ ਇਕੱਠੇ ਹੁੰਦੇ ਆ, ਤੇ ਅਸੀਂ ਨਾ ਇੱਕ ਗੱਲ ਦੇਖੀ ਆ ਸਾਰੇ ਸਾਲਾਂ ਦੇ ਵਿੱਚ, ਕਿ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਨੀਂਦ ਬਹੁਤ ਜ਼ਰੂਰੀ ਆ ਦੂਜੇ ਦਿਨ ਪ੍ਰੋਗਰਾਮ ਪੇਸ਼ ਕਰਨ ਲਈ। ਤੇ ਜਦੋਂ ਸਾਡਾ ਸ਼ੋਅ ਮੁੱਕਦਾ ਨਾ ਜੀ ਰਾਤ ਨੂੰ, ਤੇ ਉਹ ਸਾਨੂੰ ਪੁੱਛਦੇ ਆ ਕੀ ਖਾਣਾ, ਅਸੀਂ ਕਹਿੰਦੇ ਹੁਣ ਅਸੀਂ ਕੁਛ ਵੀ ਨਹੀਂ ਖਾਣਾ, ਸਾਨੂੰ ਤੁਸੀਂ ਹੋਟਲ ਲੈ ਜਾਓ। ਉਹ ਕਹਿੰਦੇ ਜੀ 15 ਮਿੰਟ 'ਚ ਖਾਣਾ ਆ ਜਾਊਗਾ। ਸਾਨੂੰ ਪਤਾ ਵੀ 15 ਦੇ ਅੱਧਾ ਘੰਟਾ ਹੋ ਜਾਣਾ, ਅੱਧੇ ਘੰਟੇ ਤੋਂ ਬਾਅਦ 15 ਮਿੰਟ ਹੋਰ ਹੋ ਜਾਣੇ, 20 ਮਿੰਟ ਘੰਟਾ, ਜੇ ਉਹੀ ਅਸੀਂ ਨੀਂਦ ਲੈ ਲਾਂਗੇ ਤੇ ਕੱਲ ਨੂੰ ਗਲਾ ਚੱਲੂਗਾ। ਹਾਂਜੀ ਬਿਲਕੁਲ ਐਸੀ, ਬਿਲਕੁਲ ਐਸੀ। ਤੇ ਖਾਣ ਦਾ ਕੀ ਆ, ਖਾਈ ਜਾਣਾ, ਸਵੇਰੇ ਉੱਠ ਕੇ ਸ਼ੁਰੂ ਹੋ ਜਾਣਾ। ਹਾਂਜੀ ਬਸ ਏਦਾਂ ਹੀ,
ਉਹ ਮੈਂ ਲੰਡਨ ਸੀਗਾ ਅਤੇ ਮੁੰਡੇ ਨੇ ਬੜੀ ਅੱਛੀ ਗੱਲ ਕੀਤੀ, ਉਹਨੇ ਕਿਹਾ ਯਾਰ ਮੈਨੂੰ ਪੰਜਾਬੀਆਂ ਦੀ ਸਮਝ ਨਹੀਂ ਆਉਂਦੀ ਔਰ ਸਪੈਸ਼ਲੀ ਪਾਕਿਸਤਾਨੀ ਦੀ, ਮੈਂ ਕਿਹਾ ਕਿਉਂ? ਕਹਿੰਦੇ ਯਾਰ ਸੁਬਹਾ ਸੁਬਹਾ ਗੋਰੇ ਉੱਠਦੇ ਨੇ ਨਾ ਅਤੇ ਬੜਾ ਲਾਈਟ ਜਿਹਾ ਬ੍ਰੇਕਫਾਸਟ ਕਰਦੇ ਨੇ, ਐਵੇਂ ਥੋੜ੍ਹਾ ਜਿਹਾ ਨਾ ਇੱਕ ਜਾਂ ਦੋ ਬ੍ਰੈਡ ਲੈ ਲਿੱਤੇ ਔਰ ਚਾਹ ਪੀ ਲਿੱਤੀ। ਉਹ ਯਾਰ ਇਹ ਲਾਹੌਰ ਦੇ ਬੰਦੇ ਔਰ ਇਹ ਪੰਜਾਬੀ ਤੁਹਾਡੇ ਸਪੋਰਟ ਦੇ ਨੇ, ਭਾਰੇ ਭਾਰੇ ਨਾਸ਼ਤੇ ਕਰਨਗੇ, ਕੁਲਚੇ ਲੈ ਆਓ, ਛੋਲੇ ਲੈ ਆਓ ਔਰ ਉਹ ਲੱਸੀ ਲੈ ਆਓ। ਅਤੇ ਯਾਰ ਸਮਝ ਕੇ ਵਿਚਾਰਾ, ਉਹਨੂੰ ਥੋੜ੍ਹਾ ਟਾਈਮ ਦਿਓ, ਬਿਲਡ ਹੋ ਕੇ ਥੋੜ੍ਹਾ ਟਾਈਮ ਲੱਗੇਗਾ। ਮੈਂ ਕਿਹਾ ਯਾਰ ਫਿਰ ਅਸੀਂ ਪੰਜਾਬੀ ਵੀ ਤਾਂ ਆਉਣਾ। ਨਹੀਂ ਪਰ ਹੁਣ ਤਾਂ ਡਾਕਟਰ ਵੀ ਇਹ ਕਹਿ ਰਹੇ ਆ, ਉਹ ਕਹਿ ਰਹੇ ਸਵੇਰ ਨੂੰ ਖਾ ਲਓ ਜੋ ਮਰਜ਼ੀ ਖਾਣਾ, ਦੁਪਹਿਰ ਨੂੰ ਖਾ ਲਓ ਜੋ ਮਰਜ਼ੀ ਖਾਣਾ, ਰਾਤ ਨੂੰ ਨਾ ਖਾਓ, ਰਾਤ ਨੂੰ ਨਾ ਖਾਓ, ਬਿਲਕੁਲ। ਹਾਂ ਪਰ ਲੋਕ ਉਲਟਾ ਇਹ ਆ ਕਿ ਸਵੇਰ ਨੂੰ ਵੀ ਚਾਹ ਪੀ ਕੇ ਤੁਰ ਪੈਂਦੇ ਆ, ਦੁਪਹਿਰ ਨੂੰ ਵੀ, ਕੋਈ ਰਾਤ ਵਿੱਚ ਕੋਈ ਕੇਲਾ ਖਾ ਕੇ ਤੁਰਿਆ ਆ ਤੇ ਕੋਈ ਸੇਬ ਖਾ ਕੇ ਤੁਰਿਆ ਆ। ਹਾਂਜੀ ਜੀ, ਤੇ ਰਾਤ ਨੂੰ 36-36 ਪਕਵਾਨ ਖਾ ਕੇ ਤੇ ਫਿਰ ਸੌ ਜਾਣਾ। ਹਾਂਜੀ ਐਸੀ ਜੀ ਭੁੱਖੀ ਰਾਤ ਨੂੰ ਲੱਗਦੀ, ਉਹ ਕਹਿੰਦੇ ਨੇ ਜੀ 2 ਵਜੇ ਜਾ ਕੇ। ਉਹ ਇੱਕ ਤੇ ਐਪਲੀਕੇਸ਼ਨਾਂ ਨੇ ਭਾਜੀ ਮੱਤ ਮਾਰਤੀ ਪਾਕਿਸਤਾਨ 'ਚ ਵੀ, ਉਹ 24 ਆਵਰ ਖਾਣਾ ਚੱਲ ਰਿਹਾ, ਉਹ ਮੋਬਾਈਲ 'ਤੇ ਤੁਸੀਂ ਕੁਛ ਔਡਰ ਕਰਦੇ ਹੋ 10 ਮਿੰਟ 'ਚ ਪੀਜ਼ਾ ਆ ਜਾਂਦਾ, ਉਹ ਕਿੱਦਾਂ ਗਰਕ ਹੋ ਗਿਆ ਹੁਣ ਹਰ ਪਾਸੇ। ਇਹ ਤਾਂ ਹੁਣ ਫਾਸਟ ਫੂਡ ਵੜ ਗਿਆ ਇੰਡੀਆ 'ਚ ਵੀ ਅਤੇ ਪਾਕਿਸਤਾਨ 'ਚ ਵੀ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿ ਆਪਣੇ ਸਾਡੇ ਪੰਜਾਬ ਦੇ ਵਿੱਚ ਵੀ ਤੁਹਾਡੇ ਵੀ ਪਹਿਲਾਂ ਫੋਨ ਵਗੈਰਾ ਬਹੁਤ ਘੱਟ ਸੀਗੇ, ਲੈਂਡਲਾਈਨ ਆ ਬਾਹਰਲੀ ਦੁਨੀਆਂ 'ਚ ਬਹੁਤ ਸੀਗੀਆਂ, ਅਤੇ ਇੱਕੋ ਵਾਰੀ ਫਿਰ ਜੰਪ ਪਿਆ ਅਤੇ ਜਦੋਂ ਮੋਬਾਈਲ ਆਏ ਤਾਂ ਸਾਰਿਆਂ ਕੋਲ ਹੋ ਗਏ ਫਿਰ। ਅਤੇ ਹੁਣ ਦੇਖੋ ਇੰਟਰਨੈਟ ਹਰ ਜਗ੍ਹਾ ਹੋ ਗਿਆ, ਅਤੇ ਕਿੰਨਾ ਤੇਜ਼ ਇੰਟਰਨੈਟ ਹੋ ਗਿਆ ਸਾਡੇ ਇੱਥੇ ਨਾਲੋਂ। ਮੈਂ ਥੋੜ੍ਹੇ ਆਪਣੇ ਪੇਂਡੂ ਏਰੀਏ 'ਚ ਰਹਿੰਦਾ ਅਮੈਰੀਕਾ 'ਚ ਜੀ, ਸਾਡੇ ਇੰਟਰਨੈਟ ਸਲੋਅ ਆ ਅਤੇ ਤੁਹਾਡੇ ਲਾਹੌਰ 'ਚ ਇੰਟਰਨੈਟ ਬਹੁਤ ਜ਼ਿਆਦਾ, ਸਾਡੇ ਨਾਲੋਂ 10 ਗੁਣਾ ਤੇਜ਼ ਆ ਜੀ। ਇੱਦਾਂ ਹੀ ਜੀ ਸਰ, ਦੇਖੋ ਤੁਸੀਂ ਵਕਤ ਤੇ ਭਾਜੀ ਇੰਨਾ ਕੁ ਤੇਜ਼ ਹੋ ਗਿਆ ਕਿ ਇਹ ਵੀ ਸੱਚ ਹੈ ਕਿ ਲੋਕਾਂ ਕੋਲ ਫੋਨ ਨਹੀਂ ਸੀ ਹੁੰਦਾ, ਔਰ ਹੁਣ ਤਾਂ ਫੋਨ ਘਰ ਰਹਿ ਜਾਏ ਤਾਂ ਤੁਸੀਂ ਮਾਰਕੀਟ ਹੀ ਜਾ ਸਕਦੇ ਕਿ ਯਾਰ ਫੋਨ ਘਰ ਰਹਿ ਗਿਆ। ਮਤਲਬ ਇਨਸਾਨ ਇੰਨਾ ਕੁ ਜ਼ਿਆਦਾ ਫਸ ਗਿਆ ਚੀਜ਼ਾਂ ਦੇ ਵਿੱਚ ਕਿ ਫੋਨ ਤੋਂ ਬਿਨਾਂ ਜ਼ਿੰਦਾ ਰਹਿਣਾ ਔਖਾ ਹੋ ਗਿਆ। ਤੇ ਫਿਰ ਹਾਂ ਉਹ ਇੱਕ ਮਸ਼ਹੂਰ ਜੋਕ ਆ ਨਾ ਜੀ, ਕਹਿੰਦੇ ਡੋਲੀ ਤੋਰਨ ਲੱਗੀ ਨਾ ਤੇ ਕੁੜੀ ਰੋਂਦੀ, ਸਾਰੇ ਮਾਂ ਬਾਪ ਸਾਰੇ ਉਹਦੇ ਗਲ ਲੱਗ ਕੇ ਮਾੜੇ ਮਾੜੇ ਰੋਏ, ਤੇ ਚਲੋ ਜੋ ਵੀ ਆਪਣਾ ਉਦਾਸੀ ਜ਼ਾਹਰ ਕੀਤੀ ਤੇ ਕਾਰ ਤੁਰ ਪਈ ਤੇ 200 ਗਜ਼ ਜਾ ਕੇ ਕਾਰ ਖੜ ਗਈ ਤੇ ਵਿੱਚੋਂ ਕੁੜੀ ਉਤਰੀ ਤੇ ਪਿਛਾਂ ਨੂੰ ਭੱਜ ਪਈ ਘਰ ਵੱਲ ਨੂੰ। ਹਾਂਜੀ ਤੇ ਉਹਦਾ ਮਾਮਾ ਉਹਦੀ ਮਾਂ ਉਹਦੇ ਰਾਹ 'ਚ ਹੋ ਕੇ ਉਹਨੂੰ ਰੋਕਣ ਲੱਗ ਪਏ ਤੇ ਉਹਨੂੰ ਰੋਕਣ, ਕਹਿੰਦੇ ਨਹੀਂ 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 ਕੁੜੀ ਇਹ ਇੱਦਾਂ ਨਹੀਂ, ਇਹ ਤਾਂ ਇੱਦਾਂ ਹੀ ਹੁੰਦਾ, ਜਾਣਾ ਹੀ ਪੈਂਦਾ ਹੁੰਦਾ, ਇਹ ਤੈਨੂੰ ਪਤਾ ਹੀ ਆ ਵਿਆਹ ਦੀਆਂ ਰਸਮਾਂ। ਉਹ ਕੁੜੀ ਕਹਿੰਦੀ ਨਹੀਂ ਨਹੀਂ ਉਹ ਤਾਂ ਮੈਨੂੰ ਪਤਾ, ਮੇਰਾ ਤਾਂ ਚਾਰਜਰ ਰਹਿ ਗਿਆ। ਇਸ ਤਰ੍ਹਾਂ ਹੀ ਭਾਜੀ, ਹੁਣ ਤਾਂ ਚਾਰਜਰ ਨਾਲ ਹੀ ਚੱਲਦੀ ਹੈ ਦੁਨੀਆ, ਬੰਦਿਆਂ ਨੂੰ ਬੁੱਢੀਆਂ ਮਿਲਣ ਨਾ ਮਿਲਣ ਚਾਰਜਰ ਸਾਨੂੰ ਮਿਲਣਾ ਚਾਹੀਦਾ। ਤੇ ਬਾਕੀ ਇਸੇ ਤਰ੍ਹਾਂ ਹੀ ਬਹੁਤ ਵਧੀਆ ਲੱਗ ਰਿਹਾ ਤੁਹਾਡੇ ਨਾਲ ਗੱਲ ਕਰਕੇ, ਔਰ ਮੈਨੂੰ ਅਕਸਰ ਮੇਰੀ ਗੱਲ ਹੁੰਦੀ ਰਹਿੰਦੀ ਹੈ ਕੈਨੇਡਾ ਵੀ। ਹਾਂਜੀ ਤੁਸੀਂ ਅਮਰੀਕਾ ਹੁੰਦੇ ਹੋ ਨਾ? ਹਾਂਜੀ ਹਾਂਜੀ ਮੈਂ ਅਮਰੀਕਾ ਆ ਤੇ ਦੂਜੇ ਕਮਲ ਤੇ ਮਨਮੋਹਨ ਹੁਣੀ ਦੋਨੋਂ ਕੈਨੇਡਾ ਰਹਿੰਦੇ ਜੀ। ਕੀ ਬਾਤ ਹੈ ਜੀ, ਬਹੁਤ ਬਹੁਤ ਸੁਰੀਲਾ ਕੰਮ ਕਰ ਰਹੇ ਨੇ ਮੇਰੇ ਦੋਵੇਂ ਵੱਡੇ ਵੀਰ ਔਰ ਮੰਝੇ ਹੋਏ ਆਰਟਿਸਟ। ਸਾਡਾ ਪੰਜਾਬੀ ਦਾ ਜਿਹੜਾ ਸੰਗੀਤ ਆ, ਪੰਜਾਬੀ ਲੋਕ ਸੰਗੀਤ ਆ, ਸੰਗੀਤ ਤਾਂ ਚਲੋ ਹਿੰਦੁਸਤਾਨੀ ਸੰਗੀਤ ਉਹੀ ਸਾਡੇ ਪੰਜਾਬ 'ਚ ਆ, ਪਰ ਜਿਹੜੀ ਸਾਡੀ ਲੋਕ ਸੰਗੀਤ ਦੀ ਰਵਾਇਤ ਆ ਜਾਂ ਸਾਡਾ ਗਾਉਣ ਦਾ ਤਰੀਕਾ ਆ, ਉਹ ਇੰਨਾ ਕੁ ਸੋਲਿਡ ਆ ਅਤੇ ਇੰਨਾ ਕੁ ਇੰਡੀਪੈਂਡੈਂਟਲੀ ਡਿਵੈਲਪਡ ਆ ਕਿ ਤੁਸੀਂ ਇਹ ਦੇਖੋ ਹਿੰਦੀ ਫਿਲਮਾਂ ਉਰਦੂ ਫਿਲਮਾਂ ਵਾਲੇ ਇਹਦੇ ਵਿੱਚੋਂ ਚੋਰੀ ਕਰ ਕਰਕੇ ਹਿੱਟ ਗੀਤ ਬਣਾ ਰਹੇ, ਸਾਰੀ ਜ਼ਿੰਦਗੀ ਬਣਾਉਂਦੇ ਰਹੇ ਨੇ। ਤੁਸੀਂ ਆਪ ਸੋਚ ਲਓ, ਦੇਖੋ ਹਿੰਦੀ ਫਿਲਮਾਂ ਦੇ ਗਾਣੇ ਇੰਨੇ ਮਸ਼ਹੂਰ ਨੇ ਕਿ ਪੰਜਾਬੀ ਗਾਇਕਾਂ ਨੇ ਉਹ ਅੰਤਰੇ ਦੀ ਤਰਜ਼ ਦੀ ਇੱਕ ਲਾਈਨ ਹੁੰਦੀ ਆ ਜੀ, ਬਿਲਕੁਲ ਐਸੀ ਵਿੱਚ ਜਾ ਕੇ ਤੇ ਉਹ ਇੱਕ ਲਾਈਨ ਨੂੰ ਚੁੱਕਦੇ ਉੱਤੇ ਗੀਤ ਬਣਾ ਦਿੰਦੇ ਜੀ ਐਸੀ ਜੀ ਐਸੀ। ਤੇ ਨੁਸਰਤ ਸਾਹਿਬ ਨੇ ਕਿਤੇ ਕਵਾਲੀ ਗਾਉਂਦੇ ਗਾਉਂਦੇ ਕਿਸੇ ਇੱਕ ਲਾਈਵ ਸ਼ੋਅ ਦੇ ਵਿੱਚ ਇੱਕ ਸ਼ੇਰ ਕਿਹਾ ਹੁੰਦਾ, ਉਹਨੇ ਮੁੜ ਕੇ ਕਦੇ ਉਹ ਜ਼ਿੰਦਗੀ 'ਚ ਨਹੀਂ ਕਿਹਾ, ਉਹ ਲਾਈਨ ਉਹ ਚੁੱਕ ਕੇ ਉਹਦਾ ਗੀਤ ਬਣਾ ਕੇ ਉਹਦੇ ਨਾਂ 'ਤੇ ਫਿਲਮ ਦਾ ਨਾਂ ਰੱਖ ਦਿੰਦੇ ਆ। ਹਾਂਜੀ ਅਤੇ ਪਰ ਅਸੀਂ ਕੀ ਕਰਦੇ ਹਾਂ, ਅਸੀਂ ਕਰਦੇ ਹਾਂ ਕਿ ਅਸੀਂ ਉਹ ਸਾਰੀਆਂ ਚੀਜ਼ਾਂ ਸੁਣਦੇ ਹੀ ਨਹੀਂ, ਨਾ ਸਾਨੂੰ ਉਹਨਾਂ ਦੇ ਵਿੱਚ ਕੋਈ ਇੰਟਰਸਟ ਆ। ਅਸੀਂ ਉਹਦਾ ਕੀ ਕੀਤਾ ਕਿ ਉਹਦਾ ਬਿਲਕੁਲ ਉਹਦੇ ਖੰਭ ਖੁੰਭ ਲਾ ਕੇ
ਤੇ ਉਹ ਜਿੱਦਾਂ ਪੁੱਠਾ ਕਰਕੇ ਟੰਗਿਆ ਹੁੰਦਾ ਮੁਰਗਾ, ਹਾਂਜੀ ਮੀਟ ਦੀ ਦੁਕਾਨ ਚ ਉਹ ਬਣਾ ਦਿੱਤਾ ਉਹਦਾ। ਬਿਲਕੁਲ ਇਸੇ ਤਰ੍ਹਾਂ ਹੀ, ਬਿਲਕੁਲ ਇਸੇ ਤਰ੍ਹਾਂ ਇਹ ਤਬਾਹੀ ਹਰ ਪਾਸੇ ਭਾਜੀ। ਅਸਲ ਚ ਨਾ ਬੜਾ ਹੀ ਅਨਫੋਰਚੁਨੇਟ ਹੋਇਆ ਕਿ ਅਸੀਂ ਕੰਪਲੈਕਸਡ ਹੋ ਗਈ ਸਾਡੀ ਕੌਮ, ਹਾਂਜੀ, ਔਰ ਬਹੁਤ ਜ਼ਿਆਦਾ ਉਹ ਕੰਪਲੈਕਸ਼ਨ ਦੇ ਵਿੱਚ ਨਾ ਕੰਪਲੈਕਸਡ ਇੰਨੀ ਹੋ ਗਈ ਕਿ ਆਪਣੀ ਜ਼ੁਬਾਨ ਨੂੰ ਆਪਣੇ ਪਹਿਨਾਵੇ ਤੱਕ ਨੂੰ ਅਸੀਂ ਇਗਨੋਰ ਕਰਨ ਸ਼ੁਰੂ ਕਰਤਾ। ਸੋਚਿਆ ਕਿ ਯਾਰ ਅੰਗਰੇਜ਼ੀ ਜਾਂ ਹਿੰਦੀ ਜਾਂ ਉਰਦੂ ਬੋਲਾਂਗੇ ਤੇ ਸ਼ਾਇਦ ਅਸੀਂ ਜ਼ਿਆਦਾ ਪੜ੍ਹੇ ਲਿਖੇ ਲੱਗਾਂਗੇ। ਦੋ ਕਿ ਮੈਂ ਅਕਸਰ ਮੈਂ ਪੰਜਾਬੀ ਗਾਉਂਦਾ ਤੇ ਮੈਨੂੰ ਅਕਸਰ ਬੰਦੇ ਕਹਿੰਦੇ ਯਾਰ ਤੂੰ ਜਰਾ ਵਾਲ ਵੂਲ ਜਰਾ ਚੇਂਜ ਕਰ, ਤੂੰ 11 ਸਾਲ ਇੰਗਲੈਂਡ ਰਹਿ ਕੇ ਆਇਆ, ਕੁਵਾਲੀ ਵੂਲੀ ਪਾ ਤੇ ਕੋਈ ਕੁਛ। ਮੈਂ ਕਿਹਾ ਯਾਰ ਬਈ ਕੀ ਕਰਾਂ, ਮੈਂ ਐਜੂਕੇਸ਼ਨ ਵੀ ਲਿੱਤੀ, ਦੁਨੀਆਂ ਵੀ ਦੇਖੀ, ਇੰਟਰਨੈਸ਼ਨਲ ਮਾਰਕੀਟ 'ਚ ਵੀ ਕੰਮ ਕਰ ਰਹੇ ਹਾਂ, ਪਰ ਆਪਣੇ ਅੰਦਰ ਦਾ ਜਿਹੜਾ ਦੇਸੀ ਹੈ ਨਾ ਉਹ ਨਹੀਂ ਮਰਦਾ। ਮੇਰੇ ਪਿੱਛੇ ਤੁਸੀਂ ਦੇਖੋਗੇ ਤਸਵੀਰ ਜਿਹੜੀ ਲੱਗੀ ਹੋਈ ਹੈ ਸ਼ੌਕਤ ਅਲੀ ਸਾਹਿਬ ਦੀ, ਬਹੁਤ ਖੂਬਸੂਰਤ ਤਸਵੀਰ ਹੈ, ਤੁਸੀਂ ਯਕੀਨਨ ਦੇਖ ਰਹੇ ਹੋਗੇ, ਤੁਹਾਨੂੰ ਸੋਹਣੀ ਲੱਗ ਰਹੀ ਹੋਏਗੀ। ਔਰ ਇਹ ਇਹਨਾਂ ਨੇ ਸਾਰੀ ਜ਼ਿੰਦਗੀ, ਮੈਂ ਤੁਹਾਨੂੰ ਬਲਕਿ ਇੱਕ ਵਾਕਿਆ ਦੱਸਾਂ, ਇੱਕ ਬਹੁਤ ਘੱਟ ਅੱਬਾ ਜੀ ਨੇ ਸ਼ੇਅਰ ਕੀਤਾ। ਉਹ ਕਹਿੰਦੇ ਨੇ ਜੀ ਸ਼ੌਕਤ ਅਲੀ ਸਾਹਿਬ ਤੁਸੀਂ ਤਾਂ ਉਰਦੂ ਗਜ਼ਲ ਤੋਂ ਸਟਾਰਟ ਕੀਤਾ ਸੀ, ਹਾਂਜੀ ਜਿਹੜਾ ਪ੍ਰੋਫੈਸ਼ਨਲੀ ਫੀਲਡ 'ਚ ਆਉਣਾ ਸੀਗਾ ਉਹ ਉਰਦੂ ਗਜ਼ਲ ਦਾ ਸਟਾਰਟ ਹੈ, ਕਿਉਂਕਿ ਕਾਲਜ ਦੇ ਵਿੱਚ ਯੂਸ ਟੂ ਸਿੰਗ ਉਰਦੂ ਗਜ਼ਲ। ਹਾਂਜੀ, ਔਰ 70 ਦੇ ਵਿੱਚ ਤੇ ਜਬ ਬਹਾਰ ਆਈ ਤੋ ਸਹਿਰਾ ਕੀ ਤਰਫ ਚੱਲ ਨਿਕਲਾ ਹਿੱਟ ਹੋਈ, ਔਰ ਉਸ ਤੋਂ ਪਹਿਲੇ ਸੋਜ਼ੇ ਗਮ ਦੇ ਕੇ ਮੁਝੇ ਉਸਨੇ ਯੇ ਇਰਸ਼ਾਦ ਕੀਆ ਜਾਂ ਤੁਝੇ ਕਸ਼ਮਾ ਕਸ਼ ਦਹਿਰ ਸੇ ਆਜ਼ਾਦ ਕੀਆ। 1964 ਦੇ ਵਿੱਚ ਕਾਲਜ ਦੇ ਵਿੱਚ ਗਾਉਂਦੇ ਸੀਗੇ, ਔਰ ਤੇ ਉਹ ਗਜ਼ਲ ਗਾਇਕੀ ਤੋਂ ਸਟਾਰਟ ਕੀਤਾ। ਉਹ ਕਹਿੰਦੇ ਆ ਕਿ ਤੁਸੀਂ ਅੱਬਾ ਜੀ ਦੀ ਇੱਕ ਇੰਟਰਵਿਊ ਚ ਉਹਨਾਂ ਨੂੰ ਪੁੱਛਿਆ ਕਿ ਹਾਓ ਕਮ ਯੂ ਕੇਮ ਇਨਟੂ ਪੰਜਾਬੀ ਮਿਊਜ਼ਿਕ, ਉਹ ਤੁਹਾਡੀ ਸ਼ਖਸੀਅਤ ਤੇ ਫਿਰ ਪੰਜਾਬ ਹੀ ਛਾ ਗਿਆ, ਲੇਕਿਨ ਟਰਨ ਓਵਰ ਕਿਸ ਤਰ੍ਹਾਂ ਸੀ? ਤੇ ਉਹਨਾਂ ਨੇ ਬਹੁਤ ਖੂਬਸੂਰਤ ਵਾਕਿਆ ਇੱਕ ਸ਼ੇਅਰ ਕੀਤਾ ਸਾਨੂੰ ਤੇ ਸੁਣਾਉਂਦੇ ਸੀਗੇ। ਸਾਡੇ ਪੰਜਾਬੀ ਜ਼ੁਬਾਨ ਦੇ ਨਾ ਬਹੁਤ ਵੱਡੇ ਸ਼ਾਇਰ ਹੋਏ ਨੇ ਮੁਨੀਰ ਨਿਆਜ਼ੀ ਸਾਹਿਬ, ਹਾਂਜੀ, ਪੰਜਾਬੀ ਜ਼ੁਬਾਨ ਲਿਖਾਰੀ ਰਾਈਟਰ, ਬਹੁਤ ਬਹੁਤ, ਹਾਂਜੀ, ਮਹਾਨ ਆਰਟਿਸਟ ਹੋਏ ਹਨ ਜੀ। ਉਹ ਕਹਿੰਦੇ ਆ ਕਿ ਮੈਂ ਔਰ ਮੁਨੀਰ ਨਿਆਜ਼ੀ ਸਾਹਿਬ ਇੱਕ ਵਾਰੀ ਨਾ ਅਸੀਂ ਜਿਮ ਖਾਨਾ ਕਲੱਬ ਗਏ, ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਬਣਾਇਆ ਸੀ ਜਿਮ ਖਾਨਾ ਕਲੱਬ, ਤੇ ਗੋਰਿਆਂ ਦਾ ਬਣਾਇਆ ਹੋਇਆ ਸੀਗਾ। ਹਾਂਜੀ ਹਾਂਜੀ, ਹਰੇਕ ਸ਼ਹਿਰ 'ਚ ਹੈਗੇ ਆ ਉੱਥੇ। ਹਾਂ, ਤੇ ਉੱਥੇ ਬੜੀ ਯੋ ਫੈਮਿਲੀਜ਼ ਔਰ ਬੜਾ ਜਿਹੜਾ ਨਾ ਬਹੁਤ ਵੱਡੇ ਲੋਕਾਂ ਦਾ ਆਉਣਾ ਜਾਣਾ ਹੁੰਦਾ ਸੀ। ਤੇ ਕਹਿੰਦੇ ਨੇ ਮੈਂ ਵੀ ਪਜਾਮਾ ਕੁਰਤਾ ਪਾਇਆ ਔਰ ਮੁਨੀਰ ਨਿਆਜ਼ੀ ਸਾਹਿਬ ਨੇ ਵੀ ਪਜਾਮਾ ਕੁਰਤਾ ਪਾਇਆ, ਤੇ ਅਸੀਂ ਮੁਨੀਰ ਨਿਆਜ਼ੀ ਸਾਹਿਬ ਦਾ ਤੇ ਉਸ ਤਰ੍ਹਾਂ ਓਬੀਅਸਲੀ ਨੋਨ ਨਹੀਂ ਸੀਗੇ ਕਿਉਂਕਿ ਰਾਈਟਰ ਸੀ, ਹਾਂਜੀ, ਤੇ ਮੇਰਾ ਲੋਕਾਂ ਨੂੰ ਪਤਾ ਚੱਲ ਗਿਆ ਸੀ ਕਿ ਹੀ ਇਜ਼ ਐਨ ਆਰਟਿਸਟ। ਤੇ ਕਹਿੰਦੇ ਨੇ ਮੈਂ, ਲੇਕਿਨ ਇੰਨਾ ਫੇਮ ਨਹੀਂ ਸੀ ਕਿਉਂਕਿ ਸ਼ਾਇਦ ਉਹ ਕਹਿੰਦੇ ਉਦੋਂ ਟੀਵੀ ਵੀ ਨਹੀਂ ਸੀ ਆਇਆ, ਹਾਂਜੀ ਹਾਂਜੀ, ਆਇਆ 1964 'ਚ, ਉਸ ਤੋਂ ਪਹਿਲੇ ਦੀ ਗੱਲ ਹੈ, ਕਿਸੇ ਨੇ ਲਾਈਵ ਸੁਣ ਲਿਆ, ਹਾਂਜੀ, ਤੇ ਕਿਸੇ ਨੇ ਲਾਈਵ ਸੁਣ ਲਿਆ। ਤੇ ਕਹਿੰਦੇ ਨੇ ਮੈਂ ਜਿਮ ਖਾਨਾ ਕਲੱਬ ਅਸੀਂ ਐਂਟਰ ਹੋਣ ਲੱਗੇ ਤੇ ਸਾਨੂੰ ਡੱਕ ਲਿਆ ਉਹਨਾਂ ਨੇ ਗੇਟ ਤੋਂ। ਉਹਨਾਂ ਨੇ ਕਹਿੰਦੇ ਤੁਸੀਂ ਕਿੱਧਰ ਚੱਲੇ? ਉਹਨਾਂ ਨੇ ਕਿਹਾ ਜੀ ਅਸੀਂ ਅੰਦਰ ਚੱਲੇ। ਉਹਨਾਂ ਨੇ ਕਿਹਾ ਕੌਣ ਹੋ ਤੁਸੀਂ? ਇਹਨਾਂ ਨੇ ਕਿਹਾ ਜੀ ਮੈਂ ਸ਼ੌਕਤ ਅਲੀ ਹਾਂ, ਮੈਂ ਗਾਇਕ ਹਾਂ, ਔਰ ਮੁਨੀਰ ਨਿਆਜ਼ੀ ਸਾਹਿਬ ਨੇ ਬਹੁਤ ਵੱਡੇ ਰਾਈਟਰ ਨੇ, ਤੇ ਵੀ ਆਰ ਇਨਵਾਈਟਿਡ। ਤੇ ਉਹ ਮੁਸਕਰਾਏ, ਉਹਨਾਂ ਨੇ ਗੇਟ ਤੇ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਯੂ ਨੀਡ ਟੂ ਗੈਟ ਬੈਕ ਐਂਡ ਪ੍ਰੋਪਰਲੀ ਡਰੈਸਡ ਅਪ। ਅੱਛਾ, ਚੰਗੇ ਕੱਪੜੇ ਔਰ ਪ੍ਰੋਪਰ ਕੱਪੜੇ ਪਾ ਕੇ ਆਓ, ਤੁਹਾਨੂੰ ਨੀ ਪਤਾ ਇਸ ਜਿਮ ਖਾਨਾ ਕਲੱਬ ਪੰਜਾਬੀ ਚਲੇਗੀ। ਕਹਿੰਦੇ ਨੇ ਫਿਰ ਉਸੇ ਜਿਮ ਖਾਨਾ ਕਲੱਬ ਚ 5 ਸਾਲ ਬਾਅਦ ਮੇਰੇ ਹੀ ਵਾਜਾ ਚੁੱਕਿਆ ਹੈ, ਮੈਂ ਲਾਚਾ ਕੁਰਤਾ ਪਾਇਆ ਮੈਂ ਅੰਦਰ ਜਾ ਰਿਹਾ ਚਾਹੇ ਕੋਈ ਸ਼ੋਅ ਕਰਨ ਦਾ ਤਰੀਕਾ ਆ, ਚਾਹੇ ਕਿਸੇ ਕੋਈ ਵੀ ਤੁਹਾਡੀ ਕੋਈ ਰਵਾਇਤ ਆ, ਉਹਦੇ ਵਿੱਚ ਨਾ ਜੀ ਜਿਹੜੇ 99% ਲੋਕ ਹੁੰਦੇ ਆ ਉਹ ਪਿਛਲੱਗ ਹੁੰਦੇ ਆ। ਬਿਲਕੁਲ, ਉਹ ਸਿਰਫ ਉਹੀ ਕਰਨਾ ਚਾਹੁੰਦੇ ਆ ਕਿ ਜੋ ਸਾਰੇ ਕਰ ਰਹੇ ਆ। ਜੇ ਸਾਰੇ ਕਹਿ ਰਹੇ ਨਾ ਕਿ ਜੀ ਏਦਾਂ ਹੁੰਦਾ, ਉਹ ਕੁਐਸਚਨ ਨਹੀਂ ਉਹਨੂੰ ਕਰਦੇ, ਉਹ ਕਹਿੰਦੇ ਠੀਕ ਹੈ ਜੀ ਇੱਦਾਂ ਹੀ ਹੁੰਦਾ। ਬਿਲਕੁਲ, ਜੇ ਇੱਥੇ ਪਹਿਲਾਂ ਜੀ ਨਾਰੀਅਲ ਤੋੜੀ ਦਾ, ਇਹ ਜੀ ਨਾਰੀਅਲ ਤੋੜੀ ਦਾ, ਉਹਨਾਂ ਨੇ ਕਦੇ ਪੁੱਛਿਆ ਨਹੀਂ ਕਿ ਕਿਉਂ ਇਹਦਾ ਮਤਲਬ ਕੀ ਆ। ਜੇ ਕਿਸੇ ਨੇ ਕਹਿਤਾ, ਹੁਣ ਜਿੱਦਾਂ ਤੁਹਾਡੇ ਸਾਡੇ ਪੰਜਾਬ 'ਚ ਨਾ ਇਹ ਬਹੁਤ ਹੁੰਦਾ ਸੀ, ਜਦੋਂ ਪਹਿਲਾਂ ਆਪਣੀਆਂ ਆਪਣੀਆਂ ਕਾਰਾਂ ਨਸੀ ਹੁੰਦੀਆਂ ਤਾਂ
ਅਸੀਂ ਕਾਰ ਹਾਇਰ ਕਰਨੀ ਅਤੇ ਉਹ ਜਿਹੜੇ ਡਰਾਈਵਰਾਂ ਨੇ ਆਉਣਾ ਅਤੇ ਮੂਹਰੇ ਬਿਲਕੁਲ ਉਹਨਾਂ ਨੇ ਕਾਰ ਲਿਆ ਕੇ ਪਾਰਕ ਕਰ ਦੇਣੀ ਅਤੇ ਕੰਧ ਤੋਂ ਨਾ ਇੱਕ ਫੁੱਟ ਭਾਵੇਂ ਦੂਰ ਹੋਵੇ ਕਾਰ ਅਤੇ ਜਦੋਂ ਸਾਰੇ ਟੱਬਰ ਨੇ ਵਿੱਚ ਬਹਿ ਜਾਣਾ ਕਿਤੇ ਜਾਣ ਲਈ ਅਤੇ ਉਹਨਾਂ ਨੇ ਪਹਿਲਾਂ ਮੋਹਰ ਦਾ ਗੇਅਰ ਪਾ ਕੇ 2 ਇੰਚ ਕਾਰ ਮੋਹਰ ਨੂੰ ਤੁਰਨੀ ਅਤੇ ਅਸੀਂ ਉਹਨਾਂ ਨੂੰ ਪੁੱਛਣਾ ਯਾਰ ਕੰਧ ਆ ਮੋਹਰੇ ਹਨਾ ਅਤੇ ਉਹਨਾਂ ਨੇ ਕਹਿਣਾ ਨਹੀਂ ਨਹੀਂ ਇਹ ਸ਼ਗਨ ਹੀ ਹੁੰਦਾ ਕਿ ਜਾਣੀ ਕਿ ਪਹਿਲਾਂ ਮੋਹਰ ਦਾ ਗੇਅਰ ਪਾਈਦਾ ਪਿੱਛੇ ਦਾ ਨਹੀਂ ਪਾਈਦਾ ਦੱਸੋ ਇੱਕ ਸਿੱਧੇ ਲੋਕ ਤੇ ਉਹਦਾ ਕੀ ਪਤਾ ਆ ਕੁਦਰਤ ਨੂੰ ਕਿ ਗੇਅਰ ਮੋਹਰਲਾ ਪੈ ਰਿਹਾ ਕਿ ਗਰਾਰੀ ਇੱਧਰ ਨੂੰ ਘੁੰਮਦੀ ਤਾਂ ਅੱਗਾ ਕਿੱਥੇ ਤੇ ਪਿੱਛਾ ਕਿੱਥੇ ਉੱਪਰ ਕਿੱਥੇ ਤੇ ਥੱਲੇ ਕਿੱਥੇ ਧਰਤੀ ਗੋਲ ਧਰਤੀ ਹਾਂਜੀ ਤੇ ਕਿੰਨਾ ਉਹ ਬੰਦੇ ਦੀ ਸੋਚ ਨਾ ਜਦੋਂ ਤੁਸੀਂ ਕਿਸੇ ਇੱਕ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਤੁਸੀਂ ਆਪਣਾ ਜਿਹੜਾ ਸ਼ੈਲ ਆ ਉਹਨੂੰ ਤੋੜਦੇ ਨਹੀਂ ਤਾਂ ਤੁਹਾਨੂੰ ਇਹ ਗੱਲਾਂ ਇੱਦਾਂ ਲੱਗਦੀਆਂ ਵੀ ਯਾਰ ਇੱਦਾਂ ਹੀ ਕਰਨਾ ਪੈਣਾ ਨਹੀਂ ਤਾਂ ਕੰਮ ਖਰਾਬ ਹੋ ਜਾਣਾ ਯਾਰ ਸਾਰੇ ਸੂਟ ਹੀ ਪਾਉਂਦੇ ਆ ਇੱਥੇ ਸੂਟ ਪਾ ਕੇ ਹੀ ਜਾਣਾ ਚਾਹੀਦਾ ਪਰ ਗੱਲ ਇਹ ਆ ਕਿ ਜਿਹੜੀ ਡਰੈਸ ਆ ਡਰੈਸ ਅਪ ਹੋਣਾ ਠੀਕ ਆ ਪਰ ਹਰ ਇੱਕ ਬੰਦੇ ਦਾ ਉਹਦਾ ਆਪਣਾ ਆਪਣਾ ਸਟਾਈਲ ਆ ਜਿੰਨੀ ਸਟਰਗਲ ਮੈਂ ਅੱਬਾ ਜੀ ਨੂੰ ਪੁੱਛਦਾ ਸੀ ਕਿ ਤੁਹਾਡੇ ਦੌਰ 'ਚ ਪੰਜਾਬੀ ਗਾਇਕੀ ਦਾ ਕੀ ਹਾਲ ਸੀ ਮੈਂ ਅਕਸਰ ਪੁੱਛਦਾ ਸੀ ਹਾਂਜੀ ਤੇ ਉਹਨਾਂ ਨੇ ਬੜਾ ਮੁਸਕਰਾਉਣਾ ਉਹ ਕਹਿੰਦੇ ਨੇ ਬੇਟਾ ਤੁਸੀਂ ਇਸ ਕੰਮ ਦੇ ਬੜੇ ਤੁਸੀਂ ਲੱਕੀ ਹੋਏ ਹੋ ਕਿ ਅੱਜ ਪੰਜਾਬੀ ਜ਼ੁਬਾਨ ਪਹਿਲੇ ਨਾਲੋਂ ਬਹੁਤ ਚੰਗੀ ਜਗ੍ਹਾ ਤੇ ਹੈ ਹਾਂਜੀ ਉਹ ਹੱਕ ਸੱਚ ਤੇ ਆਈ ਹੈ ਕਿਉਂਕਿ ਮੈਂ ਲਾਹੌਰ ਦੀ ਪੈਦਾਇਸ਼ ਸੀ ਲਾਹੌਰ 'ਚ ਪੜ੍ਹਿਆ ਬਰੋਟਅਪ ਸੀ ਪਿਛੋਕੜ ਤੇ ਆਪਣਾ ਹੈ ਹੀ ਸੀਗਾ ਕਿ ਦਾਦਾ ਜੀ ਦਾਦੀ ਜੀ ਲੇਕਿਨ ਅੱਬਾ ਜੀ ਦਾ ਜ਼ਿਆਦਾ ਵਕਤ ਓਬਵੀਅਸਲੀ ਲਾਹੌਰ 'ਚ ਗੁਜ਼ਰਿਆ ਤੇ ਕਹਿੰਦੇ ਨੇ ਬੜਾ ਮੁਸ਼ਕਿਲ ਸੀ ਇੰਤਹਾਈ ਮੁਸ਼ਕਿਲ ਸੀ ਪੰਜਾਬੀ ਨੂੰ ਐਕਸੈਪਟ ਕਰਨਾ ਲੋਕਾਂ ਲਈ ਮੁਸ਼ਕਿਲ ਸੀ ਔਰ ਬਹੁਤ ਮੁਸ਼ਕਿਲ ਸੀਗਾ ਕਿਉਂਕਿ ਪੰਜਾਬੀ ਗਾਇਕ ਤੇ ਜਿੰਨੇ ਵੀ ਸੀਗੇ ਕਹਿੰਦੇ ਨੇ ਮੇਰੇ ਤੋਂ ਬਹੁਤ ਵੱਡੇ ਸੀ ਔਰ ਉਹ ਸਾਰੇ ਲਾਹੌਰ ਤੋਂ ਬਾਹਰ ਸੀ ਆਲਮ ਲੋਹਾਰ ਸਾਹਿਬ ਕਦੀ ਲਾਹੌਰ 'ਚ ਨਹੀਂ ਸੀ ਆਏ ਕਦੀ ਕਦੀ ਆਉਣਾ ਹੁੰਦਾ ਪ੍ਰੋਗਰਾਮ ਕਰਕੇ ਫਿਰ ਲਾਲਾ ਮੂਸੇ ਚਲੇ ਜਾਂਦੇ ਸੀਗੇ ਹਾਂਜੀ ਹਾਂਜੀ ਗੁਜ਼ਾਰੇ ਵੀ ਬੜੇ ਮੁਸ਼ਕਿਲ ਸੀ ਉਹੀ ਗੱਲ ਜਿਹੜੀ ਆਪਾਂ ਪਹਿਲਾਂ ਕਰਦੇ ਸੀ ਬਿਲਕੁਲ ਐਸੀ ਬਿਲਕੁਲ ਐਸੀ ਕਹਿੰਦੇ ਜਿੰਨੇ ਵੀ ਪੰਜਾਬੀ ਅਨੈਤ ਸਿੰਘ ਭੱਟੀ ਸਾਹਿਬ ਸਰ ਉਹ ਵੀ ਬਾਹਰੀ ਹੁੰਦੇ ਸੀਗੇ ਲਾਹੌਰ ਤੋਂ ਤੇ ਕਹਿੰਦੇ ਨੇ ਲਾਹੌਰ ਕਿਉਂਕਿ ਪ੍ਰੀ ਪਾਰਟੀਸ਼ਨ ਇਟ ਵਾਸ ਵੈਲ ਐਸਟੈਬਲਿਸ਼ਡ ਸਿਟੀ ਹਾਂਜੀ ਤੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਲੋਕ ਇੱਥੇ ਮੌਜੂਦ ਹੁੰਦੇ ਸੀ ਤੇ ਉਰਦੂ ਸਪੀਕਿੰਗ ਬਹੁਤ ਜ਼ਿਆਦਾ ਸੀ ਹਾਂਜੀ ਤੇ ਫਿਰ ਉਹਨਾਂ ਲੋਕਾਂ 'ਚ ਪੰਜਾਬੀ ਜ਼ੁਬਾਨ ਨੂੰ ਲੈ ਕੇ ਗਾਣਾ ਔਰ ਉਸੇ ਨੂੰ ਪ੍ਰਮੋਟ ਕਰਨਾ ਉਸੇ ਦੀ ਗੱਲ ਕਰਨਾ ਬਹੁਤ ਮੁਸ਼ਕਿਲ ਬੜਾ ਮੁਸ਼ਕਿਲ ਸੀ ਲੇਕਿਨ ਇੱਕ ਵਕਤ ਆਇਆ ਕਿ ਲੋਕਾਂ ਨੇ ਉਹਨਾਂ ਲੋਕਾਂ ਨੇ ਵੀ ਪੰਜਾਬੀ ਸੁਣੀ ਉਸ ਟਾਈਮ ਦੇ ਵਿਸ਼ਵਾਸ ਚਾਹੀਦਾ ਆਪਣੇ ਆਪ ਚ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ ਅੱਬਾ ਜੀ ਆਪਣਾ ਪਹਿਲੇ ਗਾਣੇ ਦੀ ਗੱਲ ਕਰਦੇ ਆ ਕਿ ਜ਼ਿੰਦਗੀ ਚ ਪਹਿਲਾ ਗਾਣਾ ਜਿਹੜਾ ਹਾਂਜੀ ਮੈਂ ਰਿਕਾਰਡ ਕਰਵਾਇਆ ਹਾਂ ਤੇ ਮੈਂ ਜਦੋਂ ਰਿਕਾਰਡ ਕਰਵਾਇਆ ਤੇ ਵਨ ਟੇਕ ਹੀ ਸੀਗਾ ਹਾਂ ਯਾਦ ਕੀਤਾ ਉਸ ਤੋਂ ਬਾਅਦ ਗਾਇਆ ਰਿਕਾਰਡ ਕੀਤਾ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਮੈਂ ਕਿਹਾ ਜੀ ਮੈਂ ਸੁਣ ਸਕਦਾ ਗਾਣਾ ਹਾਂ ਤੇ ਉਹਨਾਂ ਨੇ ਥਾਪੜਾ ਮਾਰ ਕੇ ਕਿਉਂ ਨਾ ਕਿਹਾ ਬੇਟਾ ਜਦੋਂ ਲੱਗੇਗਾ ਤੇ ਉਦੋਂ ਸੁਣੀ ਚੱਲ ਸ਼ਾਬਾਸ਼ ਤੇ ਕਹਿੰਦੇ ਨੇ ਜੀ ਮੈਨੂੰ ਕਿਵੇਂ ਪਤਾ ਚੱਲੇਗਾ ਲੱਗੇਗਾ ਕਦੋਂ ਲੱਗੇਗਾ ਉਹਨਾਂ ਕਿਹਾ ਜਦੋਂ ਲੱਗੇਗਾ ਫਿਲਮ ਚ ਆਵੇਗਾ ਤੇ ਫਿਰ ਤੂੰ ਸੁਣ ਲੈ ਮਾਂ ਕੇ ਆਸੂ ਸੀ ਫਿਲਮ ਇਟ ਵਾਸ ਅਰਾਊਂਡ 1962 ਦੇ ਵਿੱਚ ਉਹ ਮੂਵੀ ਆਈ ਸੀ ਮਾਂ ਕੇ ਆਸੂ ਪੈਸੇ ਮੇਰੇ ਕੋਲ ਹੈ ਨੀ ਸੀ ਤੇ ਪਤਾ ਨੀ ਕਿਹੜੇ ਮੈਂ ਉਸ ਟਾਈਮ ਲਾਹੌਰ ਚ ਤੇ ਨਹੀਂ ਸੀ ਉੱਥੇ ਗੁਜਰਾਤ ਵਾਲੇ ਪਾਸੇ ਸੀਗਾ ਕਹਿੰਦੇ ਨੇ ਉੱਥੇ ਫਿਲਮ ਲੱਗੀ ਮੈਨੂੰ ਪਤਾ ਚੱਲਿਆ ਕਿ ਮਾਂ ਕੇ ਆਸੂ ਫਿਲਮ ਆ ਗਈ ਹੈ ਜਿਹਦਾ ਮੈਂ ਗਾਣਾ ਗਾਇਆ ਸੀ ਕਹਿੰਦੇ ਜਿਸ ਤਰ੍ਹਾਂ ਮੈਂ ਟੈਂਟਾਂ ਦੇ ਥੱਲੇ ਉਹ ਵੜ ਕੇ ਅੰਦਰ ਗਿਆ ਔਰ ਗਾਣਾ ਸੁਣਿਆ ਕਹਿੰਦੇ ਨੇ ਗਾਣਾ ਖਤਮ ਹੋਇਆ ਤੇ ਕਹਿੰਦੇ ਨੇ ਪਿੱਛੇ ਮੈਨੂੰ ਇੱਥੇ ਜੇ ਇੱਕ ਬੰਦੇ ਨੇ ਆ ਕੇ ਮਾਰੀਏ ਛੱਡ ਕਿਉਂਕਿ ਮੈਂ ਉਹਨੂੰ ਪਤਾ ਚੱਲ ਗਿਆ ਸੀ ਕਿ ਟਿਕਟ ਲੈ ਕੇ ਅੰਦਰ ਨਹੀਂ ਆਇਆ ਉਹ ਕਹਿੰਦੇ ਨੇ ਉਹਨੇ ਮੈਨੂੰ ਥੱਪੜ ਮਾਰਿਆ ਮੇਰੀ ਬਾਂਹ ਫੜੀ ਤੇ ਬਾਹਰ ਲੈ ਗਿਆ ਤੇ ਮੈਨੂੰ ਕਹਿ ਰਹੇ ਕਿ ਯਾਰ ਮੈਂ ਗਾਣਾ ਗਾਇਆ ਕਦਰ ਨਾ ਜਾ ਇੱਥੋਂ ਤੂੰ ਗਾਣਾ ਗਾਇਆ ਕਿਉਂਕਿ ਹੀ ਵਾਸ ਟੂ ਕਿਡ ਮੈਟ੍ਰਿਕ ਦਾ ਪੇਪਰ ਤੇ ਦਿੱਤੇ ਨਹੀਂ ਸੀਗੇ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਘੁੰਮ ਕੇ ਗੱਲ ਉੱਥੇ ਆਈ ਆ
ਕਿ ਜੋ ਵੀ ਉਹਨਾਂ ਨੇ ਤਰੱਕੀ ਕੀਤੀ ਜ਼ਿੰਦਗੀ ਦੇ ਵਿੱਚ ਉਹ ਇਕੱਲੀ ਗਾਇਕੀ ਦੀ ਤਰੱਕੀ ਨਹੀਂ ਸੀਗੀ ਕਿਉਂਕਿ ਗਾ ਤਾਂ ਉਦੋਂ ਵੀ ਰਹੇ ਸੀ ਜਦੋਂ 9ਵੇਂ ਗ੍ਰੇਡ 'ਚ ਸੀਗੇ। ਬਿਲਕੁਲ ਉਹ ਅਸਲ ਵਿੱਚ ਉਹ ਤਰੱਕੀ ਜਾਣੀ ਕਿ ਆਪਣੇ ਅੰਦਰ ਦੀ ਬਹੁਤ ਕਰਨੀ ਪੈਂਦੀ ਹੈ ਕਿ ਮੈਂ ਕਿਸ ਸੁਸਾਇਟੀ 'ਚ ਕਿੱਦਾਂ ਗੁਜ਼ਰਨਾ। ਉਹੀ ਜਿਹੜਾ ਉਹਨਾਂ ਨੂੰ ਸਿਨਮੇ 'ਚੋਂ ਬਾਹਰ ਕੱਢਿਆ, ਉਹੀ ਉਹਨਾਂ ਨੂੰ ਜਿਹੜਾ ਜਿਮ ਖਾਨੇ 'ਚੋਂ ਬਾਹਰ ਕੱਢਿਆ, ਉਹੀ ਉਹਨਾਂ ਨਾਲ ਹੋਰ ਵੀ ਇੱਦਾਂ ਦੀਆਂ ਸੈਕੜੇ ਘਟਨਾਵਾਂ ਹੋਈਆਂ ਹੋਣਗੀਆਂ ਜ਼ਿੰਦਗੀ। ਬਿਲਕੁਲ ਐਸੀ, ਬਿਲਕੁਲ ਐਸੀ। ਉਹ ਜਿਹੜੀਆਂ ਬੰਦੇ ਨੂੰ ਨਾ ਇੱਕ ਉਹ ਬੰਦੇ ਦਾ ਜਿਹੜਾ ਇਰਾਦਾ ਆ, ਜਾਂ ਤਾਂ ਉਹ ਕਮਜ਼ੋਰ ਕਰ ਦਿੰਦੀਆਂ ਜਾਂ ਉਹ ਪਹਿਲਾਂ ਤੋਂ ਵੀ ਕਠੋਰ ਕਰ ਦਿੰਦੇ। ਬਿਲਕੁਲ ਐਸੀ, ਬਿਲਕੁਲ ਐਸੀ, ਬਿਲਕੁਲ ਐਸੀ। ਸਾਰੇ ਬੰਦੇ ਆਪਣੀ ਜ਼ਿੰਦਗੀ ਕੱਟ ਕੇ ਇੱਥੋਂ ਹਰ ਇੱਕ ਨੇ ਚਲੇ ਜਾਣਾ, ਤੇ ਪਰ ਇੱਕ ਬੰਦੇ ਦੀਆਂ ਅਸੀਂ ਗੱਲਾਂ ਕਰਦੇ ਆ ਤੇ ਇੱਕ ਬੰਦੇ ਦਾ ਕੋਈ ਮੁੜ ਕੇ ਨਾਂ ਨਹੀਂ ਲੈਂਦਾ। ਅਸੀਂ ਨਹੀਂ ਰਹਿਣਾ, ਸਾਡੀਆਂ ਨਸਲਾਂ ਨੇ ਨਹੀਂ ਰਹਿਣਾ। ਹਾਂਜੀ, ਬਟ ਸ਼ੌਕਤ ਅਲੀ ਦਾ ਨਾਮ ਹਮੇਸ਼ਾ ਰਹਿਣਾ। ਹਾਂ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜ਼ਿਕਰ ਸਾਰੀ ਜ਼ਿੰਦਗੀ ਚੱਲਦਾ ਰਹੇਗਾ। ਹਾਂਜੀ ਹਾਂਜੀ। ਅਲਬਤਾ ਇਸ ਤਰ੍ਹਾਂ ਜੇ ਕਿ ਭਾਜੀ ਮੈਂ ਅਕਸਰ ਹੀ ਗੱਲ ਕਰਦਾ ਕਿ ਆਰਟਿਸਟ ਉਹਦੇ ਜਿਉਂਦਾ ਜਦੋਂ ਤੁਸੀਂ ਉਹਦੀਆਂ ਚੰਗੀਆਂ ਗੱਲਾਂ ਉਹਦੀ ਕੰਟਰੀਬਿਊਸ਼ਨ ਨੂੰ ਯਾਦ ਰੱਖਦੇ ਹੋ। ਹਾਂਜੀ, ਉਹਨੂੰ ਕਿਤੇ ਨਾ ਕਿਤੇ ਉਹਨੂੰ ਟ੍ਰਿਬਿਊਟ ਦਿੰਦੇ ਰਹਿੰਦੇ ਹੋ। ਹਾਂਜੀ, ਤਾਂ ਮੈਂ ਸਮਝਦਾ ਕਿ ਉਹਦੀ ਉੱਤੇ ਵੀ ਆਤਮਾ ਨੂੰ ਜਿਹੜੀ ਹੈ ਨਾ, ਉਹਦੀ ਰੂਹ ਨੂੰ ਸਕੂਨ ਮਿਲਦਾ ਹੈ। ਹਾਂ, ਮੈਂ ਪਿਛਲੇ ਦਿਨ ਸੁਣ ਰਿਹਾ ਸੀ PTC ਪੰਜਾਬ ਨੇ ਬੜਾ ਇੱਕ ਛੋਟਾ ਜਿਹਾ ਬੜਾ ਖੂਬਸੂਰਤ ਜਿਹਾ ਉਹਨਾਂ ਨੇ ਸ਼ਾਰਟ ਜਿਹੀ ਮੂਵੀ ਬਣਾਈ, ਅਰਾਊਂਡ 4-5 ਮਿੰਟ ਦੀ, ਛੱਲੇ ਦੇ ਨਾਮ ਤੋਂ ਨਾ ਉਹਨਾਂ ਨੇ। ਅੱਛਾ ਜੀ। ਔਰ ਉਹ ਇਟ ਵਾਜ਼ ਐਕਚੁਅਲੀ ਅ ਟ੍ਰਿਬਿਊਟ ਟੂ ਸ਼ੌਕਤ ਅਲੀ ਸਾਹਿਬ। ਹਾਂਜੀ, ਕਿ ਉਹਨਾਂ ਨੇ ਕਿਹਾ ਕਿ ਮੈਂ ਹਾਂ ਤੇਰਾ ਛੱਲਾ ਸ਼ੌਕਤ, ਜਿਹੜਾ ਇਸ ਉਮਰ ਨੂੰ ਸ਼ੁਰੂ ਹੋਇਆ ਔਰ ਯੇ ਵੋ, ਤੂੰ ਕਿੱਦਾਂ ਆਪਣੇ ਭਾਈ ਕੋਲੋਂ ਮੈਨੂੰ ਖੋਇਆ ਔਰ ਫਿਰ ਜਦੋਂ ਤੂੰ ਮੈਨੂੰ ਗਾਇਆ ਤੇ ਫਿਰ ਸਾਰੀ ਦੁਨੀਆਂ ਨੇ। ਬਹੁਤ ਖੂਬਸੂਰਤ ਉਹਨਾਂ ਨੇ PTC ਪੰਜਾਬ ਨੇ। ਤੁਸੀਂ ਇੱਕ ਛੱਲੇ ਦੀ ਗੱਲ ਦੇਖ ਲਓ, ਇਹ ਤਾਂ ਤੁਹਾਡੇ ਤੁਹਾਡੇ ਆਪਣੇ ਘਰ ਦੀ ਪਦਾਇਸ਼ ਆ। ਜੀ ਬਿਲਕੁਲ, ਜੀ ਬਿਲਕੁਲ ਐਸੀ, ਜੀ ਬਿਲਕੁਲ ਐਸੀ। ਤੇ ਉਹਨੂੰ ਕਿੰਨੇ ਲੋਕਾਂ ਨੇ ਗਾ ਗਾ ਕੇ ਆਪਣੇ ਕੈਰੀਅਰ ਬਣਾ ਲਏ। ਅੰਦਰੋਂ ਅੰਦਰੀ ਸਾਰੀ ਦੁਨੀਆਂ ਨੂੰ ਪਤਾ ਸ਼ੌਕਤ ਅਲੀ ਸਾਹਿਬ ਦਾ, ਬਟ ਉਹ ਮੈਂ ਅਰਜ਼ ਕਰਨਾ ਕਿ ਉਹਨਾਂ ਨੇ ਕਦੀ ਨਹੀਂ, ਜਿੱਦਾਂ ਹੁੰਦਾ ਨਾ ਕਿ ਕੋਈ ਨਾਰਾਜ਼ਗੀ ਦਾ ਇਜ਼ਹਾਰ ਕੀਤਾ ਜਾਏ ਕਿ ਭਾਈ ਨਹੀਂ ਨਹੀਂ, ਹਾਂ ਵਾਈ ਨਾਟ ਮਾਈ ਨੇਮ ਬੀ ਮੈਂਸ਼ਨਡ ਯਾ ਮੈਥਲੀ ਸਾਹਿਬ ਦਾ ਨਾ ਨਹੀਂ। ਹਾਂ, ਉਹਨਾਂ ਨੇ ਹਮੇਸ਼ਾ ਪਿਆਰ ਹੀ ਦਿੱਤਾ। ਹਾਂ, ਬਲਕਿ ਕਦੀ ਤੇ ਹੱਸ ਬੋਲਵੇ ਨਾ ਜਿੰਦ ਸਾਡੀ ਰੋਲਵੇ। ਹਾਂਜੀ, ਰਿਟਨ ਐਂਡ ਕੰਪੋਜ਼ਡ ਬਾਈ ਸ਼ੌਕਤ ਅਲੀ ਸਾਹਿਬ। ਹਾਂਜੀ, ਤੇ ਉਹ ਜਿਹੜੇ ਐਲਬਮ ਚ ਛੱਲਾ ਆਇਆ ਸੀ ਉਸੇ ਐਲਬਮ ਦਾ ਸੈਕਿੰਡ ਸੌਂਗ ਸੀ ਕਦੀ ਤੇ ਹੱਸ ਬੋਲਵੇ। ਹਾਂਜੀ ਹਾਂਜੀ ਹਾਂਜੀ, ਉਹ ਮਦਨ ਭਾਜੀ ਨੇ ਗਾਇਆ, ਫਿਰ ਇੱਥੇ ਗਾਇਆ ਗਿਆ, ਫਿਰ ਉੱਥੇ 2-3 ਵਾਰੀ ਗਾਇਆ, ਫਿਰ ਹਾਂਜੀ ਹਾਂਜੀ ਲਵ ਅੱਜ ਕੱਲ ਚ ਵੀ ਗਾਇਆ ਗਿਆ। ਹਾਂਜੀ ਹਾਂਜੀ, ਪੰਜਾਬ ਦੇ ਬਹੁਤ ਸਾਰੇ ਇਦਾਂ ਦੇ ਆਰਟਿਸਟ ਆ ਜਿਹੜੇ ਨਾ ਪਹਿਲਾਂ ਉਹ ਛੋਟੇ ਹੁੰਦੇ ਹੀ ਉਹ ਗਾਉਂਦੇ ਹੀ ਸ਼ੌਕਤ ਅਲੀ ਹੁਣਾਂ ਨੂੰ ਸੀਗੇ, ਤੇ ਉਹਨਾਂ ਦਾ ਮਾਣ ਦੀ ਗੱਲ। ਹਾਂਜੀ, ਉਹਨਾਂ ਨੂੰ ਇਹੀ ਚੀਜ਼ਾਂ ਉਹ ਚੰਗੀਆਂ ਲੱਗਦੀਆਂ ਸੀਗੀਆਂ ਬਹੁਤ, ਤੇ ਜਦੋਂ ਸੁਣਨਾ, ਕਿਉਂਕਿ ਮੈਂ ਜਿੱਦਾਂ ਪਹਿਲਾਂ ਅਰਜ਼ ਕੀਤੀ ਆ ਕਿ ਬਹੁਤੇ ਉਰਦੂ ਹਿੰਦੀ ਦੇ ਬਹੁਤ ਸੀ ਪਰ ਪੰਜਾਬੀ ਦੇ ਵਿੱਚ ਕਿ ਇੱਦਾਂ ਦਾ ਗਾਉਣਾ ਹੋਰ ਹੈ ਹੀ ਨਹੀਂ ਸੀਗਾ ਕਿਤੇ। ਉਹ ਮੈਨੂੰ ਤਾਂ ਹਮੇਸ਼ਾ ਖੁਸ਼ੀ ਹੋਈ, ਬਲਕਿ ਬੜੀ ਪ੍ਰਾਊਡਨੈਸ ਨਾਲ ਦੱਸੀ। ਹਾਂਜੀ, ਤਾਂ ਹੁੰਦਾ ਨਾ ਕਿ ਬੰਦਾ ਨੈਗੇਟਿਵਿਟੀ ਨਾਲ ਦੱਸਦਾ। ਹਾਂਜੀ, ਸਾਨੂੰ ਮਾਣ ਹੁੰਦਾ ਸੀ, ਖੁਸ਼ੀ ਇਸ ਚੀਜ਼ ਦੀ ਹੁੰਦੀ ਸੀ ਕਿ ਯਾਰ ਦੇਖੋ ਕਿੰਨਾ ਕੁ ਵਧੀਆ ਕੰਮ ਕੀਤਾ ਕਿ ਜਿਹੜਾ ਸਾਰੀ ਦੁਨੀਆ ਕਰ ਰਹੀ ਹੈ। ਇੱਕ ਮੈਂ ਇੱਥੇ ਗੱਲ ਅਰਜ਼ ਕਰਦਾ ਜੀ ਕਿ ਸਾਡਾ ਨਾ, ਚਲੋ ਮੈਂ ਆਪਣੇ ਕੋਈ ਮਾਣ ਵਾਲੀ ਗੱਲ ਨਹੀਂ ਕਹਿੰਦਾ, ਪਰ ਬਹੁਤ ਸਾਰੇ ਨਾ ਰਾਈਟਰ ਆਏ ਸੀ ਪੰਜਾਬੀ ਦੇ ਜਿਹੜੇ ਸਾਨੂੰ ਗੀਤ ਭੇਜਦੇ ਰਹਿੰਦੇ ਜਾਂ ਗੱਲ ਕਰਦੇ, ਤਾਂ ਇੱਦਾਂ ਕਹਿੰਦੇ ਆ ਕਿ ਭਾਜੀ ਇੱਕ ਸਾਡਾ ਗੀਤ ਗਾ ਦਿਓ, ਕਿਉਂਕਿ ਅਸੀਂ ਜਿਹਦਾ ਵੀ ਗੀਤ ਗਾਇਆ ਉਹ ਬੰਦਾ ਮਸ਼ਹੂਰ ਹੋਇਆ। ਤੇ ਇਸੇ ਤਰੀਕੇ ਨਾਲ ਜਿਹੜੇ ਸਾਡੇ ਨਾਲ ਸਾਡੇ ਸਟੇਜ ਤੇ ਮੁੰਡੇ ਵਜਾਉਂਦੇ ਆ ਉਹ ਵੀ ਸਾਰੇ ਦੇ ਸਾਰੇ ਮਸ਼ਹੂਰ ਆ ਕਿ ਢੋਲ ਕਾਕਾ ਜੋਗੀ ਵਜਾ ਰਿਹਾ ਜੀ, ਤੇ ਤਬਲਾ ਸੁਭਾਸ਼ ਕਾਲੀ ਵਜਾ ਰਿਹਾ, ਗਿਟਾਰ ਉਹ ਵਜਾ ਰਿਹਾ, ਤੇ ਕੀਬੋਰਡ ਇਹਨਾਂ ਨਾਲ ਉਹ ਵਜਾ ਰਿਹਾ, ਤੇ ਉਹ ਆਪਣੇ ਆਪਣੇ ਫੀਲਡ ਚ ਮਸ਼ਹੂਰ ਹੋਗਾ। ਕੋਈ ਮਿਊਜ਼ਿਕ ਡਾਇਰੈਕਟਰ ਕੀਬੋਰਡ ਵਾਲਾ ਤੇ ਢੋਲ ਵਾਲੇ ਦੇ 2800 ਸ਼ਗਿਰਦ ਆ। ਹਾਂਜੀ, ਸੋ ਉਹ ਚੱਕਰ ਕੀ ਆ ਕਿ ਮੈਂ ਇਹ ਦੇਖਿਆ ਕਿ ਮੈਂ ਕਿਹਾ ਕੋਈ ਸਾਡੇ ਵਿੱਚ ਕੋਈ ਖਾਸੀਅਤ ਤਾਂ ਹੈ ਨਹੀਂ, ਵੀ ਇਹ ਗੱਲ ਕੀ ਆ ਕਿ ਕਿਉਂ ਉਹ ਆਰਟਿਸਟ, ਕਿਉਂ ਉਹ ਰਾਈਟਰ ਜਾਂ ਜਿਹੜੇ ਸਾਡੇ ਨਾਲ ਕੰਮ ਕਰਦੇ ਆ ਉਹ ਮਸ਼ਹੂਰ ਹੋ ਜਾਂਦੇ, ਜਿਹੜੇ ਲੋਕਾਂ ਨਾਲ ਵਜਾਉਂਦੇ ਆ ਜਾਂ ਜਿਹਨਾਂ ਦੇ ਗੀਤ ਹੋਰ ਵਧੀਆ ਵਧੀਆ ਆਰਟਿਸਟ ਗਾਉਂਦੇ ਉਹਨਾਂ ਦਾ ਕੋਈ ਨਾਂ ਨਹੀਂ ਜਾਣਦਾ। ਤੇ ਮੈਂ ਇੱਕੋ ਨਤੀਜੇ ਤੇ ਪਹੁੰਚਿਆ ਕਿ ਇੱਕ ਬੜੀ ਛੋਟੀ ਗੱਲ ਆ ਕਿ ਅਸੀਂ ਹਰ ਇੱਕ ਨੂੰ ਉਹਦਾ ਬਣਦਾ ਕ੍ਰੈਡਿਟ ਦਿੰਦੇ ਹਾਂ, ਉਹਦਾ ਨਾਂ ਦੱਸਦੇ ਹਾਂ, ਕਹਿੰਦੇ ਆ ਕਿ ਆਹ ਫਲਾਨੇ ਦਾ ਗੀਤ ਲਿਖਿਆ ਆ, ਬਸ ਇੰਨਾ ਹੀ ਕੰਮ ਹੁੰਦਾ। ਜੇ ਸਾਰੇ ਆਰਟਿਸਟ ਇਹ ਕਰਨ ਲੱਗ ਪੈਣ ਕਿ ਮੈਂ ਆਹ ਫਲਾਨੇ ਦੀ ਤਰਜ਼ ਗਾ ਰਿਹਾ ਯਾਰ, ਹੈ ਨਾ। ਅਤੇ ਇੱਕ ਇੱਥੇ ਮੈਂ ਹੋਰ ਅਰਜ਼ ਕਰਨੀ ਚਾਹੁੰਦਾ, ਸਾਡੇ ਕਲਾਸੀਕਲ ਮਿਊਜ਼ਿਕ ਦੇ ਵਿੱਚ ਨਾ, ਹਿੰਦੁਸਤਾਨੀ ਮਿਊਜ਼ਿਕ ਦੇ ਵਿੱਚ ਇੱਕ ਰਵਾਇਤ ਆ ਤਬਲੇ ਵਾਲਿਆਂ ਦੀ,
ਤੁਸੀਂ ਕਦੇ ਕਿਸੇ ਤਬਲੇ ਦਾ ਸੋਲੋ ਸੁਣੋ ਜੀ, ਲੇਕਿਨ ਕੀ ਹੈ ਕਿ ਦੁਨੀਆ ਨੂੰ ਪਤਾ ਹੈ, ਕੋਈ ਐਸੀ ਲੁਕੀ ਛੁਪਤੀ ਤੇ ਗੱਲ ਨੀ ਕਿ ਯਾਰ ਸਭ ਤੋਂ ਪਹਿਲਾਂ ਗਾਇਆ ਔਰ ਫਿਰ ਉਸ ਤੋਂ ਬਾਅਦ ਉਹਦੇ ਭਾਈ ਨੇ। ਅੱਛਾ, ਉਹ ਜਿਹੜਾ ਨਾਇਤ ਅਲੀ ਸਾਹਿਬ ਦਾ ਗਾਇਆ ਸੀ ਉਹ ਅੱਬਾ ਜੀ ਨੇ ਐਲਬਮ ਰਿਕਾਰਡ ਕਰਵਾਇਆ ਸੀ। ਹਾਂਜੀ, ਉਹਦੀ ਵੀ ਛੁਪੀ ਹੋਈ ਬੜੀ ਸਟੋਰੀ ਹੈ ਕਿ ਕਿਉਂਕਿ ਤਾਇਆ ਜੀ ਨੇ ਸਿਖਾਇਆ ਅੱਬਾ ਜੀ ਨੂੰ ਵੱਡੇ ਭਾਈ ਸੀ, ਔਰ ਜਦ ਗਾਣਾ ਕਿਉਂਕਿ ਅੱਬਾ ਜੀ ਨੇ ਗਾਇਆ ਸੀ, ਗਾਇਕੀ ਚ ਅੱਬਾ ਜੀ ਪਹਿਲਾਂ ਸੀਗੇ ਤੇ ਅਨਾਇਤ ਅਲੀ ਸਾਹਿਬ ਵਜਾਉਂਦੇ ਸੀ ਫਲੂਟ ਬੜਾ ਆਲਾ। ਹਾਂਜੀ, ਫਲੂਟ ਬਹੁਤ ਆਲਾ ਵਜਾਉਂਦੇ ਸੀਗੇ। ਹਾਂਜੀ, ਤਾਂ ਉਹਦੇ ਬਾਅਦ ਅੱਬਾ ਜੀ ਦਾ ਨਾਮ ਹੋ ਗਿਆ 60s ਦੇ ਵਿੱਚ ਹੀ, ਫਿਰ 70s ਦੇ ਵਿੱਚ ਬਹੁਤ ਜ਼ਿਆਦਾ। ਹਾਂਜੀ, ਤੇ ਮਾਂ ਤੇ ਫਿਰ ਤੁਹਾਨੂੰ ਪਤਾ ਮਾਂ ਤੇ ਮਾਂ ਹੁੰਦੀ, ਮਾਂ ਔਰ ਸਾਂਝੀ ਹੁੰਦੀ ਸਾਰਿਆਂ ਦੀ। ਹਾਂਜੀ, ਇਹ ਮੇਰੀ ਦਾਦੀ ਨੇ ਹੁਕਮ ਕੀਤਾ ਹਾਂ ਕਿ ਉਹਦੀ ਵੀ ਐਲਬਮ ਬਣਨੀ ਚਾਹੀਦੀ ਹੈ। ਹਾਂ, ਇਹ ਦਾਦੀ ਨੇ ਕਿਹਾ ਕਿ ਵੇ ਸ਼ੌਕਤ, ਵੀ ਰੱਬ ਨੇ ਮੁੰਡਾ ਪੁੱਤਰ ਤੈਨੂੰ ਅਰਸ਼ਾ ਦੇ ਭਾਗ ਲਾ ਦਿੱਤੇ ਨੇ, ਹਾਂ, ਤੇ ਤੇਰਾ ਵੱਡਾ ਭਾਈ ਹੈ ਉਹ, ਤੇਰਾ ਪਿਓ ਵੇ ਉਹ, ਤੇ ਉਹ ਵੀ ਗਾਉਂਦਾ ਹੈ। ਤੇ ਉਹਨਾਂ ਨੇ ਕਿਹਾ ਮੈਂ ਮਾਂ ਜੀ ਤੁਹਾਡਾ ਹੁਕਮ ਸੀ ਰੱਖਾਂ, ਤੇ ਭਾਜੀ ਤੇ ਮੇਰੇ ਨਾਲ ਹੁੰਦੇ ਨੇ ਹਰ ਜਗ੍ਹਾ ਤੇ। ਇਹ ਅੱਬਾ ਜੀ ਨੇ ਫਿਰ ਤਾਇਆ ਜੀ ਨੂੰ ਲਿਜਾ ਕੇ EMI ਉਸੇ ਟਾਈਮ ਲੈ ਕੇ ਪੂਰਾ ਐਲਬਮ ਰਿਕਾਰਡ ਕੀਤਾ। ਹਾਂਜੀ ਹਾਂਜੀ, ਉਹ ਜਿਹੜਾ ਪੀਸ ਹੈ ਉਹ ਤਾਰੀਖ ਚ ਪਹਿਲੀ ਦਫਾ ਉੱਥੇ ਹੀ ਵੱਜਿਆ, ਤਰ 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 ਤਰ, ਉਹ ਫਿਰ ਜੋ ਜੋ ਕੁਝ ਵੱਜਾ ਉਹ ਅਮਰ ਹੀ ਹੋ ਗਿਆ। ਅੱਛਾ, ਫਿਰ ਉਹ ਜਦੋਂ ਤਾਇਆ ਜੀ ਨੇ ਗਾਇਆ ਉਦੋਂ ਹੀ ਅੱਬਾ ਜੀ ਨੇ ਕਿਹਾ ਕਿ ਭਾਜੀ ਮੈਂ, ਉਹਨਾਂ ਨੇ ਕਿਹਾ ਗਾ ਸ਼ੌਕਤ ਤੂੰ ਗਾ ਮੇਰਾ ਪੁੱਤਰ, ਕਿਉਂਕਿ ਅੱਬਾ ਜੀ ਦਾ ਤੇ ਮਤਲਬ ਤਾਇਆ ਜੀ ਦਾ ਤੇ ਪਹਿਲਾ ਐਲਬਮ ਸੀਗਾ ਤੇ ਅੱਬਾ ਜੀ ਦੇ ਦਿਨ ਚ ਚਾਰ ਚਾਰ ਸ਼ੋਅ ਕਰਦੇ ਸੀਗੇ ਉਦੋਂ ਉਸ ਟਾਈਮ। ਤਾਂ ਫਿਰ ਉਹਨਾਂ ਨੇ ਜਿੱਥੇ ਜਿੱਥੇ ਸ਼ੌਕਤਨੀ ਨੇ ਗਾਇਆ ਉਹ ਫਿਰ ਸ਼ੌਕਤਨੀ ਦੇ ਨਾਮ ਹੀ ਲੱਗ ਗਿਆ। ਹਾਂਜੀ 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 ਹਾਂਜੀ, ਨਹੀਂ ਇਹ ਸਾਰਿਆਂ ਨੂੰ ਉਹਨਾਂ ਨੇ ਆਪ ਵੀ ਇਹ ਗੱਲ ਦੱਸੀ ਆ, ਤੁਹਾਡੇ ਨਾ ਵਾਲਿਦ ਸਾਹਿਬ ਨੇ ਇਹ ਗੱਲ ਕਹੀ ਹੋਈ ਆ ਤੇ ਭਈ ਜਿਹੜੀ ਇਹ ਛੱਲੇ ਦੀ ਤਰਜ਼ ਆ ਇਹ ਮੇਰੇ ਭਰਾ ਨਾਇਤ ਅਲੀ ਹੁਣਾਂ ਨੇ ਬਣਾਈ ਹੋਈ ਆ। ਬਿਲਕੁਲ, ਤੇ ਪਰ ਗੱਲ ਇਹ ਆ ਕਿ ਗੱਲ ਜਾਣੀ ਕਿ ਬੜੇ ਨੇ ਬਣਾ ਲਈ, ਛੋਟੇ ਨੇ ਬਣਾ ਲਈ, ਇਹਨੇ ਗਾਤਾ ਉਹਨੇ ਗਾਤਾ ਉਹ ਨਹੀਂ, ਗੱਲ ਇਹ ਆ ਕਿ ਉਹ ਤੋਂ ਪਹਿਲਾਂ ਛੱਲੇ ਛੱਲਾ ਬਹੁਤ ਸੀ ਉਹ, ਪਰ ਉਹ ਛੱਲੇ ਦੀਆਂ ਹੋਰ ਤਰਜ਼ਾਂ ਹੁੰਦੀਆਂ ਸੀ। ਬਿਲਕੁਲ ਸਹੀ, ਬਿਲਕੁਲ ਸਹੀ, ਪਰ ਕੁਦਰਤੀ ਵੀ ਹੁੰਦਾ, ਚਲੋ ਗੱਲ ਚੱਲ ਗਈ ਤੇ ਚੱਲ ਗਈ, ਪਰ ਗੱਲ ਇਹ ਆ ਕਿ ਗੱਲ ਅਸੀਂ ਕਰ ਰਹੇ ਸੀ ਕਿ ਕ੍ਰੈਡਿਟ ਦੇਣਾ ਚਾਹੀਦਾ। ਹਾਂਜੀ ਜੀ ਜੀ, ਕ੍ਰੈਡਿਟ ਇਹ ਤਾਂ ਅਸੀਂ ਹੁਣ ਦੌਰ ਭਾਜੀ ਐਸਾ ਹੋ ਗਿਆ ਕਿ ਕਿਸੇ ਦੀ ਇੱਕ ਲਾਈਨ ਵੀ ਤੁਸੀਂ ਗਾ ਲਵੋ ਤੇ ਕਾਪੀ ਰਾਈਟ ਆ ਜਾਂਦੇ ਨੇ, ਗੱਲਬਾਤ ਹੋ ਜਾਂਦੀ ਹੈ, ਮਾਹੌਲ ਐਸਾ ਬਣ ਗਿਆ। ਉੱਥੋਂ ਫਿਰ ਸਾਨੂੰ ਫੀਲ ਹੋਇਆ ਸੀ ਕਿ ਯਾਰ ਹੁਣ ਬਲਕਿ ਸਾਡੇ ਬੜੇ ਅੱਛੇ ਬੜੇ ਪਿਆਰੇ ਵੀਰ ਨੇ ਇਬਰਾਰੂ ਲੱਖ, ਉਹਨਾਂ ਦੇ ਗਾਣਾ ਕਿਤੇ ਲੈ ਲਿਆ, ਪਤਾ ਨੀ ਉਹ ਕਿਹੜਾ ਗਾਣਾ ਸੀਗਾ ਉਹਨਾਂ ਦਾ, ਉਹ ਕਰਨ ਜੌਹਰ ਨੇ ਕਿਧਰੇ ਆਪਣੀ ਫਿਲਮ ਚ ਲੈ ਲਿਆ। ਤਾਂ ਉਹਨੇ ਜਨਾਬ ਕੇਸ ਕੂਸ ਕਰ ਦਿੱਤੇ ਕਿ ਇਹ ਉਹਨੂੰ ਵਕਤੇ ਚ ਪਾਤਾ। ਉਹ ਪਾਕਿਸਤਾਨ ਚ ਬੜੀ ਗੱਲ ਮਸ਼ਹੂਰ ਹੋਈ ਤੇ ਅਸੀਂ ਇੰਨਾ ਹੱਸੇ, ਅਸੀਂ ਕਿਹਾ ਕਿ ਮੇਰੇ, ਮੈਂ ਇੱਕ ਇੰਟਰਵਿਊ ਚ ਗਿਆ, ਮੈਂ ਕਿਹਾ ਮੇਰੇ ਵਾਲਦ ਦੇ ਕੋਲ 5000 ਗਾਣੇ ਨੇ ਜਿਹੜੇ ਕਿ ਗਾਏ ਗਏ ਨੇ, ਔਰ ਜਿਹੜੇ ਓਰੀਜਨਲ ਵੀ ਪਏ ਨੇ ਔਰ ਕਾਪੀਡ ਵੀ ਪਏ ਨੇ, ਬਟ ਅਸੀਂ ਤਾਂ ਕਦੀ ਕਦੀ ਮਾਣ ਦੇ ਨਾਲ ਕਹੀਦਾ। ਹਾਂਜੀ, ਕਿਉਂਕਿ ਪਿਓ ਸਾਡਾ ਪਿਓਰ ਆਰਟਿਸਟ ਸੀ, ਪਿਓਰ ਸੋਲ ਸਨ ਉਹ, ਸੱਚੀ ਪੁੱਛੀ ਦੇ ਵੱਡੇ ਲੋਕ ਸਨ। ਤਾਂ ਯਾਰ ਕਿਹੜੇ ਲੋਕ ਨੇ ਜਿਹੜੇ ਕਿ ਕਾਪੀ ਰਾਈਟ, ਬਟ ਉਹ ਕਹਿੰਦੇ ਨੇ ਹੁਣ ਭਾਈ ਜ਼ਮਾਨਾ ਹੀ ਹੈ ਵੇ। ਤੁਸੀਂ ਹੁਣ ਕੱਲ ਨੂੰ ਕਿਤੇ ਛੱਲਾ ਗਿਆ ਤੇ ਤੁਹਾਨੂੰ ਨੋਟਿਸ ਆ ਜਾਵੇ ਪਏ ਜੀ ਫਲਾਣੇ ਨਾਲ ਰਲ ਗਿਆ, ਤਾਂ ਬੰਦੇ ਨੂੰ ਆਪਣੇ ਆਪ ਤੇ ਭਾਜੀ ਆਂਦੇ, ਭਾਜੀ ਆਂਦਾ, ਤੁਸੀਂ ਸੁਣ ਕੇ ਹੱਸੋਗੇ, ਉਹ ਸਾਡੀ ਕੰਪਨੀ ਹੈ EMI। ਹਾਂਜੀ, ਬਹੁਤ ਵੱਡੀ ਕੰਪਨੀ ਸੀਗੀ ਪਾਕਿਸਤਾਨ ਇੰਡੀਆ ਬਣਨ ਤੋਂ ਪਹਿਲਾਂ ਦੀ ਕੰਪਨੀ, HMB ਦੇ ਪਾਰਟ ਸੀ। ਹਾਂਜੀ ਜੀ, ਉਹ ਖਤਮ ਹੋ ਗਈ ਸੀ EMI ਨਾ। ਹਾਂ, EMI ਵਾਸ ਟੋਟਲੀ ਫਿਨਿਸ਼ਡ, ਵੈਨਿਸ਼ਡ, ਟੋਟਲ ਖਤਮ ਹੋ ਗਈ। ਹਾਂਜੀ, ਅੱਛਾ, ਉਹ ਜਿਹੜੀ ਤਾਰੀਖ ਉਹਦੀ ਲੇਟੈਸਟ ਪਤਾ ਚਲੀ ਕਿ ਉਹ ਬਿਲਡਿੰਗ ਦੇ ਵਿੱਚ ਕਰੋੜਾਂ ਰੁਪਏ ਦਾ ਸਮਾਨ ਪਿਆ ਸੀ। ਅੱਛਾ, ਉਹ ਛੱਡ ਕੇ ਚੱਲ ਗਏ, ਉਹ ਬਿਲਡਿੰਗ ਖਰੀਦ ਲਿੱਤੀ ਗਈ। ਉਹ ਜਿਨ੍ਹਾਂ ਨੇ ਖਰੀਦੀ ਉਹਨਾਂ ਨੂੰ ਬਾਅਦ ਚੋਂ ਪਤਾ ਚੱਲਿਆ ਕਿ ਇਹ ਤੇ EMI ਸੀ ਪੁਰਾਣੀ। ਹਾਂ, ਲਿਹਾਜ਼ਾ ਦੇ ਹੋਲਡ ਐਵਰੀਥਿੰਗ ਔਨ ਇਟ।
ਉਹਦੇ ਵਿੱਚ ਉਹਨਾਂ ਨੇ ਇਹ ਕੀਤਾ ਕਿ ਅਗਰ ਸ਼ੌਕਤਰੀ ਦਾ ਪੁੱਤਰ ਕਿਉਂ ਦੂਰ ਦੂਰ ਰਹਿੰਦੇ ਉਹ ਹਜ਼ੂਰ ਮੇਰੇ ਕੋਲੋਂ ਗਾਉਂਦਾ ਐਗਜ਼ਾਮਪਲ ਦੇ ਰਿਹਾ ਤੇ ਅਸੀਂ ਉਹਨੂੰ ਗਾਣ ਨਹੀਂ ਦੇਣਾ ਉਹਨੂੰ ਪੈਸੇ ਦੇਣੇ ਪੈਣੇ ਆ ਉਹ ਫਿਰ ਕੇਸ ਕੂਸ ਕੀਤਾ ਉਹਨਾਂ ਨੂੰ ਮਨਾਇਆ ਉਹਨਾਂ ਦੀ ਮੁਹੱਬਤ ਉਹ ਮੰਨ ਕੇ ਮੈਂ ਕਿਹਾ ਖੁਦਾ ਦਾ ਖੌਫ ਕਰੋ ਯਾਰ ਕੀ ਹੋ ਗਿਆ ਤੁਹਾਨੂੰ ਫਿਲਮ ਚ ਕਰ ਦਿੱਤੀ ਅਸੀਂ ਕਹੀਦਾ ਚਲੋ ਕੋਈ ਨੀ ਪਰ ਜਦੋਂ ਫਿਰ ਉਹਦਾ ਸਾਨੂੰ ਹੀ ਨੋਟਿਸ ਆ ਜਾਂਦਾ ਤਾਂ ਫਿਰ ਬੰਦੇ ਨੂੰ ਬੜਾ ਲੱਗਦਾ ਇਹ ਤੇ ਮਜ਼ੇਦਾਰ ਗੱਲ ਹੈ ਕਿ ਤੁਹਾਡੇ ਗਾਣੇ ਦੀ ਜਿਹੜੀ ਟਿਊਨ ਹੈ ਨਾ ਉਹਦੇ ਨਾਲ ਮੈਚ ਕਰ ਰਹੀ ਹੈ ਆਪਣੇ ਵੱਡੇ ਵੀਰ ਨਾਲ ਕਮਿਟਮੈਂਟ ਕੀਤੀ ਹੋਈ ਹੈ ਔਰ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ ਹਾਂਜੀ ਜਿਹਨੇ ਮੇਰੇ ਵਿਊਅਰਸ ਦੇਖ ਰਹੇ ਨੇ ਸਭ ਲਈ ਢੇਰ ਸਾਰੀਆਂ ਦੁਆਵਾਂ ਨੇ ਪਰਮਾਤਮਾ ਤੁਹਾਨੂੰ ਤੁਹਾਡੇ ਸੁਣਨ ਵਾਲਿਆਂ ਨੂੰ ਤੁਹਾਡੇ ਦੇਖਣ ਵਾਲਿਆਂ ਨੂੰ ਸਭ ਨੂੰ ਰੱਬ ਆਪਣੀ ਹਿਫਜ਼ੋ ਮਾਨ ਚ ਰੱਖੇ ਸਿਹਤ ਤੰਦਰੁਸਤੀ ਨਾਲ ਰੱਖੇ ਔਰ ਮੇਰੇ ਵੱਲੋਂ ਦੋਨਾਂ ਭਾਈਆਂ ਨੂੰ ਮਨਮੋਹਨ ਭਾਜੀ ਨੂੰ ਔਰ ਕਮਲ ਭਾਜੀ ਨੂੰ ਬੜੀਆਂ ਦੁਆਵਾਂ ਉਹਨਾਂ ਨੂੰ ਕਹਿਣਾ ਮੈਂ ਤੁਹਾਡੇ ਗੀਤ ਸੁਣੇ ਨੇ ਪੂਰੀ ਦੁਨੀਆਂ ਨੇ ਸੁਣੇ ਨੇ ਔਰ ਲਵਡ ਇਟ ਔਰ ਹਮੇਸ਼ਾ ਇਹਨਾਂ ਨੇ ਸੁੱਚਲ ਪੰਜਾਬ ਨੂੰ ਪ੍ਰਮੋਟ ਕੀਤਾ ਔਰ ਅੱਛੀ ਗਾਇਕੀ ਨੂੰ ਪੇਸ਼ ਕੀਤਾ ਤੁਸੀਂ ਵੀ ਸਾਰੇ ਆਪਣੇ ਪਰਿਵਾਰ ਨੂੰ ਸਾਰਿਆਂ ਨੂੰ ਸਲਾਮ ਕਹਿਣਾ ਸਤਿ ਸ਼੍ਰੀ ਅਕਾਲ ਕਹਿਣਾ ਅਤੇ ਬੜੀ ਖੁਸ਼ੀ ਹੁੰਦੀ ਆ ਤੁਹਾਨੂੰ ਚੜ੍ਹਦੀ ਕਲਾ 'ਚ ਦੇਖ ਕੇ ਤੁਹਾਡੀ ਆਵਾਜ਼ ਨੂੰ ਬੁਲੰਦ ਦੇਖ ਕੇ ਇਸੇ ਤਰੀਕੇ ਨਾਲ ਜੀ ਗਾਉਂਦੇ ਰਹੋ ਸਾਡੀਆਂ ਦੁਆਵਾਂ ਤੁਹਾਡੇ ਨਾਲ ਆ ਬਹੁਤ ਖੁਸ਼ੀ ਹੁੰਦੀ ਆ ਤੁਹਾਨੂੰ ਗਾਉਂਦੇ ਦੇਖ ਕੇ ਤੁਹਾਡੇ ਵਿੱਚੋਂ ਸ਼ੌਕਤ ਅਲੀ ਸਾਹਿਬ ਨੂੰ ਸੁਣ ਕੇ ਬਹੁਤ ਬਹੁਤ ਸ਼ੁਕਰੀਆ ਜੀ ਥੈਂਕ ਯੂ ਭਾਜੀ ਗੋਡ ਬਲੈਸ ਗੋਡ ਬਲੈਸ ਥੈਂਕ ਯੂ ਥੈਂਕ ਯੂ ਪੰਜਾਬੀ ਪੋਡਕਾਸਟ ਨੂੰ ਸੁਣਨ ਲਈ ਬਹੁਤ ਬਹੁਤ ਧੰਨਵਾਦ ਅਸੀਂ ਹਰ ਸ਼ੁੱਕਰਵਾਰ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਹਾਂ ਜੇ ਤੁਸੀਂ ਪੰਜਾਬੀ ਪੋਡਕਾਸਟ ਨੂੰ ਹਾਲੇ ਫੋਲੋ ਨਹੀਂ ਕੀਤਾ ਤਾਂ ਫੋਲੋ ਕਰੋ ਸਬਸਕ੍ਰਾਈਬ ਕਰੋ ਅਤੇ ਸਭ ਤੋਂ ਵੱਧ ਕੇ ਜੇ ਪਸੰਦ ਆਉਂਦੀ ਆ ਤਾਂ ਕਿਸੇ ਨਾ ਕਿਸੇ ਦੇ ਨਾਲ ਇਹਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਪੰਜਾਬੀ ਅਤੇ ਪੰਜਾਬੀ ਪੋਡਕਾਸਟ ਦਾ ਫਲਾਅ ਹੋਰ ਵੀ ਵਧੇ ਅਗਲੇ ਹਫ਼ਤੇ ਇੱਕ ਨਵਾਂ ਐਪੀਸੋਡ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ ਤਦ ਤੱਕ ਲਈ ਆਗਿਆ ਦਿਓ ਸੰਗਤਾਰ ਵੱਲੋਂ ਸਭ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।